सिंगर पल नहीं बहुत ने पंजाब च तो मैं एक पीड़ होर कट्ठी ना करा स्वयं मैं कॉन्टेंट क्रिएटर जी अज मैं कोई कोई 10% कोई चीज़ करदा मैं उन्होंने 50 दिखा सकता भी मैं बहुत कोई वड्डी चीज़ करके आया जिमें कि एज एग्जाम्पल सिद्धू मूसेवाले का एक गाना रख करपाना उत्ते खाते रोटियां मैं कहा भाई थोड़े घर प्लेटा नहीं है यार सिद्धू भाई ने भेजा हुआ जाने तेरा कंटेंट बहुत वधिया भी तू बहुत वधिया करता वा भी असीं देखते हैं तेरा कंटेंट जो आप कोई कंटेंट बनाने ना मैं लगता कि आप फिल्म ही बनाने वो करैक्टर्स होंगे ने जे मेरा कोई छोटा भरा वा मैं तुम क्या कि नहीं कहूँगा तुम चलो उधर मैं कहूँगा चल उधर चल निकल ता कॉमेडी ग्रेट होंगी है किसी टाइम बई सिद्धू तो करन का बीफ चलता हों गाण राही बई लोग इंजॉय करते होंगे सी बई वो कितने मैं लगता कि आपस में भी चलो बीफ होना भी कोई इदा दिल च उन्होंने ग्रजिस नहीं होने एक दूजे लिए दे आर जस्ट मेकिंग म्यूजिक भी एक मजा आता सी यार छा गाना आया मैं हूँ ऐ लिखदा मैं लगता कोई अगर 16-17 साल का भी कपल विलोगर 19 साल का 20 साल का बई वो विलॉगिंग आ गया क्योंकि उस डॉलरस मिल रहे हैं यूट्यूब तो स्पॉन्सरशिप तो भी जी जॉब करके आई गैस 20,000 की नौकरी मिलनी सी पूरा महीना कम करके शायद उन्होंने एक वीडियो तो मिल लिया वा सो मैं जे टीवी के माध्यम राही देख रहे हैं मैं यही कहना भी सोशल मीडिया की दुनिया मैं देखी अपने अखा राही कि चलती है अप डाउन बहुत होंगे ने सो इनू सोशल मीडिया में थोड़ा ये सोशल मीडिया की हवा टैंपरेरी हवा वा बई अज थोड़े व्यूज आ रहे हैं जां तुसी व्लॉगर्स हो कल मे बी तुसी ना उन्हें सक्सेसफुल हो पाओ हाय एवरीवन दिस इज लालिमा शर्मा एंड यू गाइस आर वाचिंग इनफॉर्मल कन्वर्सेशन ओनली ऑन कैंट पंजाब ते अज मेरे शो दे विच जो आए ने ओ सोशल मीडिया स्टार ने वेल आई नो दैट वी ऑल नो हिम बिकॉज असि उन्होंने रेगुलर बेसिस ते देखते दे रहे हैं एंड नाउ ही सिंगर ऑलसो तो मैं लगता है कि हजे ना ये बन गए कि मल्टी टैलेंटेड होना बहुत ज़्यादा जरूरी है इस टाइम के उत्ते एंड जो असि सोशल मीडिया की गल करते हैं एंड वी ऑल नो कि यही साडा फ्यूचर है तो जेडे साडे स्टार्स है जितों सोशल मीडिया तो बन रहे ने मैं लगता है कि उन्होंने ना एक तरह के नाल पूरी इंडस्ट्री नू हिला के रखा हुआ है आई फील दैट सो मेरे नाल है ने समय अमन औजला एंड वेलकम थैंक यू सो मच व्हाट अ ब्रिलियंट इंट्रोडक्शन वही मल्टी टैलेंटेड बट मैं कोई स्टार नहीं हैगा एंड आई एम नॉट अ सिंगर एट ऑल आई एम जस्ट अ कंटेंट क्रिएटर सो मैं कंटेंट बनाना वा सो तुम सिंगर तो कहता क्योंकि हमने मेरा एक म्यूजिक कंटेंट आया तो मैं सॉन्ग्स नू बेसिकली कहना होना रेट्रो यस यस उसको पहला भी तो सीगे आए थे हां जी हां जी पोस्टर्स देख रही सीगी पहला भी तो रिलीज हुए ने सो दिस इज माय थर्ड ट्रैक बट ऑफिशियली जेड़ा डिजिटली पूरा रिलीज कीता प्रोफेशनली दिस इज माय कैलो थर्ड ट्रैक बट डेब्यू ट्रैक करना इनू मैं अच्छा एंड मैं ट्रैक नहीं कहता ना मैं सॉन्ग करना मैं इनू कहना म्यूजिक कंटेंट अच्छा सिंगर पल नहीं बहुत ने पंजाब च तो मैं एक भीड़ होर कट्ठी ना करा स्वयं मैं कंटेंट क्रिएटर इस समय सोशल मीडिया दे उते जिसकी बहुत वधिया पकड़ हैगी है वो इस समय स्टार ही हैगा इस समय मैनू लगता है कि ऑफकोर्स टीवी इंडस्ट्री अलग है बॉलीवुड अलग है सानू उत्थे कंपैरिजन नहीं करना चाहिए बट आई थिंक कि फ्यूचर साडा इस समय सोशल मीडिया ही हैगा है एंड मैं शुरुआत तो ही शुरू करांगी मैनू पता तुसी पहला भी गल कीती होवेगी बट मैं तुहाडे नाल पहली बारी गल कर रही हां तो मैं तो शुरुआत तो ही शुरू करांगी है ना तो कंटेंट क्रिएशन दे विच आन दा ए जिहड़ा डिसीजन सीगा एक किस पॉइंट दे उत्ते बणिया इट्स अ लॉन्ग स्टोरी बट शॉर्ट विच दसदा कि मैं पहला डांसर सी 2009 विच मैं प्लस टू की 2006 विच 7-8 विच मैं कॉलेज चला गया सो 2010 विच मैं एक शो किया डांस शो आ जा नच लिया MH1 का शो सीगा सो 14-13 साल हो गए हूँ सो हरभजन मान सी नीरू बाजवा सी उदों जज सनोबर कबीर उदों होस्ट करती सी सो उदों किया तो डांस मैं फिर करते कराते बॉम्बे लै गया सो एक जस्ट डांस शो से स्टार प्लस का वो किया मैं आई वाज दी टॉप 30 कंटेस्टेंट 4-5 एपीसोड आए फिर उत्थे जाके मैं देखा कि कैमरे कुमरे देखे मैं 18-18 कैमरे लगे ने सो मैं लगे कि बहुत मैं वाइड भी सोच सकता वा सो उत्थे चलो फास्ट फॉरवर्ड 4 साल मैं बॉम्बे रहा उत्थे मैं देखा भी शूट्स किमें होंगे ने एक्ट किमें करीदा वा डांस किमें करीदा
तो कोरियोग्राफी भी की थी उत्थे मैं। सो 2018 विच मैनू लग्या कि हुण इंटरनेट दा दौर आ रहा, बई आने वाला टाइम इंटरनेट दा। मैं फॉलो करता सी फॉरन शो, जिमी फैलन शो एक हैगा फॉरन शो, प्यूडी पाई यूट्यूबर है 100 मिलियन सबसक्राइबरस हो चुके उन्होंने। सो वह कॉन्टेंट बनाते रोस्टिंग इदा का, मैं क्या यार मैं सारा कुछ आता वा, मैं कैमरा चलाने आ गए, मैं एडिटिंग आती है, तो मैं स्क्रिप्ट राइटिंग कर लैंदा, मैं बोल अच्छा लैंदा, तो मैं क्या यार मैं आई शुड स्टार्ट माई खुद का स्टार्ट कर ला। सो मैं फिर 2018 में सोचा कि हाँ मैं सारा कुछ छड़ के बॉम्बे तो वापस आ गया पंजाब, तो मैं कंटेंट क्रिएशन शुरू की, मतलब यूट्यूब चैनल बना लिया 2018 में। सो ये जर्नी रही है मेरी, मतलब डांस तो लैके एक्टिंग तो लैके कंटेंट क्रिएशन विच। कंटेंट क्रिएशन ते हुन ना किस तरह दा माइंडसेट बन गया, क्योंकि असी भी जदों डिस्कशन करदे हुन्ने ऑफिस दे विच, क्योंकि असी हजे देख रहे हां कि सोशल मीडिया इन्फ्लुएंसर्स जिहड़े सारे हैगे ने इस समय बहुत अग्गे अग्गे वध रहे ने, ते असी उहनां नूं देख के कहने हां कि यार इफ दे कैन डू इट why can't we? So, एक तरह दे नाल हर एक दे दिमाग दे विच ए वाली चीज आ रही हैगी है, ते तुहानूं लगदा है कि हुण लोकां नूं रियलाइज़ हो रहा है कि हाँ सोशल मीडिया एक बहुत वड्डी गेम है, बट तुहानूं उस समय रियलाइज़ होया सी जदों लोकां नूं नहीं लग रहा सी कि फ्यूचर साडा सोशल मीडिया हो सकदा है, ते फर्स्टली तुसीं किस तरह इस पूरे सोशल मीडिया तों इंट्रोड्यूस होए हो, कि मतलब कि यूट्यूब तों इंट्रोड्यूस होए हो, कि यूट्यूब ते मैं इह सब करना चाहुंदा आ। पहले तो ना जिहड़े आपां टीवी वाले हुंदे आपां मानदे नहीं हुंदे वी सोशल मीडिया नहीं यार मैं नहीं हैगा, क्योंकि मैं टीवी करदा सीगा, मैं बहुत टीवी कीता वा, ਤਾਂ ਮੈਨੂੰ ਐ ਸੀ ਯਾਰ ਸੋਸ਼ਲ ਮੀਡੀਆ ਮੈਂ ਕੀ ਮੈਂ ਪੋਸਟ ਤੱਕ ਨਹੀਂ ਪਾਉਂਦਾ ਹੁੰਦਾ ਸੀਗਾ, ਉਦੋਂ ਔਰਕੁਟ ਹੁੰਦਾ ਸੀਗਾ, ਯਾਹੂ ਮੈਸੇਂਜਰ ਹੁੰਦਾ ਸੀ, ਸੋ ਫੇਸਬੁੱਕ ਵੀ ਨਹੀਂ ਆਇਆ ਸੀ ਉਦੋਂ। ਵੈਸੇ ਅਸੀਂ ਸ਼ੋਜ਼ ਕਰਦੇ ਸੀ, ਇੱਕ ਜਿਵੇਂ ਸ਼ੋਅ ਜਸ ਡਾਂਸ ਕੀਤਾ, ਉਹਦੀ ਵੈਲਿਡਿਟੀ 6 ਮੰਥ ਸੀ, 6 ਮੰਥ ਲੋਕਾਂ ਨੇ ਮੈਨੂੰ ਪਹਿਚਾਣਿਆ ਯਾਰ ਮੁੰਡਾ ਆਇਆ ਆਪਣੇ ਪੰਜਾਬ ਦਾ, 6 ਮਹੀਨੇ ਬਾਅਦ ਭੁੱਲ ਗਏ ਉਹ, ਕਿਉਂਕਿ ਪੋਸਟ ਨਹੀਂ ਪਾਈਆਂ, ਕੁਛ ਹੈ ਹੀ ਨਹੀਂ ਸੋਸ਼ਲ ਮੀਡੀਆ। ਸੋ ਇੱਕ ਸੋਸ਼ਲ ਮੀਡੀਆ ਦਾ ਪਲੱਸ ਪੁਆਇੰਟ ਹੈਗਾ, ਜੇ ਅੱਜ ਮੈਂ ਕੋਈ ਕੋਈ 10% ਕੋਈ ਚੀਜ਼ ਕਰਦਾ, ਮੈਂ ਉਹਨੂੰ 50 ਦਿਖਾ ਸਕਦਾ ਵੀ ਮੈਂ ਬਹੁਤ ਕੋਈ ਵੱਡੀ ਚੀਜ਼ ਕਰਕੇ ਆਇਆ। ਉਦੋਂ ਮੈਂ 50 ਕਰਦਾ ਸੀ, ਮੈਂ 10 ਵੀ ਨਹੀਂ ਦਿਖਾ ਪਾ ਰਿਹਾ ਸੀ, ਕਿਉਂਕਿ ਮੇਰੇ ਕੋਈ ਜਗ੍ਹਾ ਹੀ ਨਹੀਂ ਸੀ ਜਿਹਨੂੰ ਮੈਂ ਦੱਸਾਂ ਵੀ ਮੈਂ ਐਡੇ ਵੱਡੇ ਸ਼ੋਅ 'ਚ ਜਾ ਕੇ ਆਇਆ, ਦੇਖੋ ਵੀ ਮੈਨੂੰ ਸਿਰਫ ਟੀਵੀ ਮਾਧਿਅਮ ਹੁੰਦਾ ਸੀ ਉਹ ਵੀ ਦੱਸਣਾ ਪੈਂਦਾ ਸੀ 9 ਵਜੇ ਸ਼ੋਅ ਆਊਗਾ। ਸੋ ਸੋਸ਼ਲ ਮੀਡੀਆ ਨਾਲ ਮੈਂ ਇੰਟਰਡਿਊਸ ਹੋਇਆ 2018 ਵਿੱਚ ਹੀ ਹੋਇਆ, ਜਦੋਂ ਬੀਬੀ ਕੇ ਵਾਈਨਸ ਇੱਕ ਭੁਵਨ ਬਾਮ ਯੂਟਿਊਬਰ ਨੇ, ਮੈਂ ਕਿਹਾ ਯਾਰ ਸਾਰੇ ਬਈ ਉਹ ਵੀ ਟੀਵੀ ਕਰਦਾ ਹੁੰਦਾ ਸੀ ਥੋੜ੍ਹਾ ਬਹੁਤ ਪਹਿਲਾਂ, ਅਤੇ ਕਾਫੀ ਇਨਫਲੂਐਂਸਰਸ ਨੇ ਐਂ ਕਰਨ ਲੱਗ ਗਏ ਵੀ ਖੁਦ ਦਾ ਬਣਾਉਣ ਲੱਗ ਗਏ ਕੰਟੈਂਟ, ਖੁਦ ਦੇ ਚੈਨਲ ਖੋਲ੍ਹ ਲਏ। ਤਾਂ ਮੈਂ ਕਿਹਾ ਯਾਰ ਸਾਰੇ ਇੰਗਲਿਸ਼ 'ਚ ਕੋਈ ਖੋਲ੍ਹ ਲਿਆ, ਕੋਈ ਹਿੰਦੀ 'ਚ ਖੋਲ੍ਹ ਲਿਆ, ਮੈਂ ਪੰਜਾਬੀ 'ਚ ਚੈਨਲ ਬਣਾ ਲੈਂਦਾ। ਸੋ ਬਈ ਮੈਨੂੰ ਸੋਸ਼ਲ ਮੀਡੀਆ ਦੀ ਉਦੋਂ ਪਾਵਰ ਪਤਾ ਲੱਗੀ ਵੀ ਇਹ ਹੁੰਦੀ ਆ। ਸੋ ਹੌਲੀ ਹੌਲੀ ਅਸੈਪਟ ਕੀਤਾ ਇੰਟਰਨੈਟ ਨੇ ਵੀ ਮੈਨੂੰ, ਸੋਸ਼ਲ ਮੀਡੀਆ ਨੇ, ਕਿਉਂਕਿ ਕੋਈ ਵੀ ਚੀਜ਼ ਐਂ ਨਹੀਂ ਹੈਗੀ ਸਿੱਧੀ ਵਾਇਰਲ ਹੋ ਜਾਵੇ ਤੁਹਾਡੀ, ਕੁਛ ਹੋਣਾ ਚਾਹੀਦਾ ਕੰਟੈਂਟ ਵਿੱਚ। ਸੋ ਕੰਟੈਂਟ ਵਿੱਚ ਵੀ ਮੈਂ ਬਹੁਤ ਹੱਥ ਪੱਲੇ ਮਾਰੇ ਵੀ ਆਈ ਸਟਾਰਟ ਵਿਦ ਲਾਈਕ, ਮੈਂ ਇੱਕ ਮਾਈਕ ਲਿਆ, ਰੋਡ ਸ਼ੋਜ਼ ਕਰਨੇ ਸਟਾਰਟ ਕਰ ਦਿੱਤੇ, ਜਿਵੇਂ ਕੁਛ ਵੀ ਤੁਹਾਨੂੰ ਕੁਐਸਚਨ ਪੁੱਟ ਕਰ ਲਿਆ ਵੀ ਕੋਈ ਵੀ ਕ੍ਰੇਜ਼ੀ ਕੁਐਸਚਨ, ਤੁਹਾਡਾ ਰਿਪਲਾਈ ਆਊਗਾ, ਉਹਦੀ ਵੀਡੀਓ ਬਣਾ ਕੇ ਪਾ ਤੀ, 300-400 ਵਿਊ ਹੋਣਾ, ਮੈਂ ਕਿਹਾ ਯਾਰ ਟੀਮ ਲੱਗ ਰਹੀ ਆ, 2 ਕੈਮਰਾਮੈਨ ਜਾਂਦੇ ਨੇ, ਪਿੱਛੇ ਦੋਸਤ ਨੂੰ ਇਕੱਠਾ ਕਰਨਾ ਪੈਂਦਾ, ਬਾਈਕ 'ਤੇ ਜਾਂਦੇ ਹਾਂ, ਸ਼ੂਟ ਕਰਦੇ ਹਾਂ, ਬਹੁਤ ਮਿਹਨਤ ਲੱਗਦੀ ਆ, ਵਿਊ ਆ ਨਹੀਂ ਦੇ। ਫਿਰ ਮੈਂ ਸੋਚਿਆ ਯਾਰ ਮੈਂ ਕੁਛ ਇੱਦਾਂ ਦਾ ਕਰੂੰਗਾ ਵੀ ਕੈਮਰਾ ਵਾ ਰੂਮ 'ਚ ਤਾਂ ਸਿਰਫ ਮੈਂ ਵਾ, ਮੈਂ ਲਿਖਾਂ, ਮੈਂ ਰੋਲ ਕਰਾਂ, ਮੈਂ ਐਡਿਟ ਕਰਾਂ, ਅਤੇ ਦੇਖਣ ਸਾਰੇ। ਸੋ ਮੈਂ ਰੋਸਟਿੰਗ ਸਟਾਰਟ ਕੀਤੀ, ਰੋਸਟਿੰਗ ਆਪਾਂ ਪੰਜਾਬ 'ਚ ਕਹਿ ਦਈਏ ਵੀ ਯਾਰ ਤੂੰ ਯਾਰ ਰੋਸਟ ਕਰਦਾ ਵਾ, ਤੂੰ ਤਾਂ ਬੇਇੱਜ਼ਤੀ ਕਰਦਾ, ਫਿਰ ਰੋਸਟ ਵੀ ਕਲਚਰ ਅਸੀਂ ਅਸੈਪਟ ਨਹੀਂ ਕਰ ਸਕਦੇ ਪੰਜਾਬ 'ਚ। ਸੋ ਮੈਂ ਕੀ ਕੀਤਾ ਕਿ ਜਿਵੇਂ ਪਿਊਡੀ ਪਾਈ ਆ, ਇੰਗਲਿਸ਼ ਵਿੱਚ ਜਿਹੜੇ ਯੂਟਿਊਬਰਸ ਆ ਨਾ ਰੋਸਟ ਕਰਦੇ ਆ, ਇੰਗਲਿਸ਼ ਇੱਦਾਂ ਦੀ ਲੈਂਗੁਏਜ ਆ ਕਿ ਉਹਨਾਂ ਦਾ ਸਲੈਂਗ ਹੁੰਦਾ ਬੜਾ ਕੂਲ ਲੱਗਦਾ, ਵੀ ਕੋਈ ਆਪਾਂ ਗੱਲ ਕਹਿ ਦਿੰਦੇ ਹਾਂ ਵਟਸਐਪ 'ਤੇ, ਜਿਹੜੇ ਮੈਂ ਵਰਡਸ ਬੋਲ ਨਹੀਂ ਸਕਦਾ, ਬੜੇ ਕੂਲ ਲੱਗਦੇ ਨੇ, ਪਰ ਜੇ ਉਹੀ ਮੈਂ ਪੰਜਾਬੀ ਵਿੱਚ ਕਹਾਂ ਤਾਂ ਉਹ ਬੜੇ ਐਂ ਲੱਗਣਗੇ, ਯਾਰ ਤੂੰ ਕਿੱਦਾਂ ਦੀ ਗੱਲ ਕਰਦਾ ਯਾਰ, ਵੀ ਬਹੁਤ ਗੰਦੀ ਗੱਲ ਕੀਤੀ ਆ ਤੂੰ। ਸੋ ਮੈਂ ਕਿਹਾ ਯਾਰ ਰੋਸਟਿੰਗ ਕਰਨੀ ਵੀ ਆ, ਲੇਕਿਨ ਕਾਇਦੇ 'ਚ ਕਰਨੀ ਆ, ਕਿਉਂਕਿ ਮੈਂ ਪੰਜਾਬੀ ਬੋਲਦਾ, ਪੰਜਾਬੀ ਆਡੀਅੰਸ ਆ। ਸੋ ਹੈਲਦੀ ਰੋਸਟਿੰਗ ਸਟਾਰਟ ਕੀਤੀ, ਮੈਂ ਕੀ ਕੀਤਾ, ਮੈਂ ਸਿੰਗਰ ਦੇ ਗਾਣੇ ਸਾਰੇ ਲਿਰਿਕਸ ਲਿਖੇ ਉਹਨਾਂ ਦੇ, ਉਹਨਾਂ ਨਾਲ ਮੈਚ ਕੀਤੇ ਆਪਣੇ ਡਾਇਲੋਗਸ, ਉਹਨਾਂ ਨੂੰ ਕਲੈਬ ਕੀਤਾ, ਜਿਵੇਂ ਕਿ ਐਜ਼ ਆ ਐਗਜ਼ਾਮਪਲ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ, ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਮੈਂ ਕਿਹਾ ਬਾਈ ਤੁਹਾਡੇ ਘਰ ਪਲੇਟਾਂ ਨਹੀਂ ਹੈਗੀਆਂ ਯਾਰ। ਸੋ ਇਟਸ ਕਾਇੰਡ ਆ ਵੀ ਹੈਲਦੀ ਜੋਕਸ, ਠੀਕ ਆ, ਉਹ ਵੀ ਲੋਕਾਂ ਨੇ ਹੌਲੀ ਹੌਲੀ ਅਸੈਪਟ ਕੀਤਾ ਵੀ ਯਾਰ ਤੂੰ ਐਂ ਕਿੱਦਾਂ ਬੋਲ ਸਕਦਾ ਨਾ, ਅਤੇ ਲੋਕਾਂ ਨੂੰ ਪਤਾ ਲੱਗਿਆ ਯਾਰ ਹੀ ਇਜ਼ ਅ ਕੋਮੇਡੀਅਨ, ਵੀ ਉਹ ਕੋਮੇਡੀ ਕਰ ਰਿਹਾ, ਜਿਵੇਂ ਕਪਿਲ ਸ਼ਰਮਾ ਕਰਦਾ, ਇਹ ਇੱਕ ਟਰੱਕ ਭਰ ਕੇ ਔਰਤ ਬੈਠੀ ਹੋਈ ਆ, ਇਸ ਕੋ ਹਟਾਓ, ਇਟਸ ਕਾਇੰਡ ਆਫ ਬੋਡੀ ਸ਼ੇਮਿੰਗ, ਟਰੱਕ ਭਰ ਕੇ ਔਰਤ ਬੈਠੀ ਹੋਈ ਆ, ਲੇਕਿਨ ਆਪਾਂ ਨੂੰ ਪਤਾ ਕਪਿਲ ਸ਼ਰਮਾ ਆਪਣਾ ਭਰਾ ਯਾਰ, ਉਹ ਕਮੇਡੀ ਕਰਦਾ ਪਿਆ। ਸੋ ਇੱਦਾਂ ਦਾ ਕਰਕੇ ਮੈਨੂੰ ਅਸੈਪਟ ਕੀਤਾ ਲੋਕਾਂ ਨੇ। ਸੋ ਐਜ਼ ਅ ਯੂਟਿਊਬ ਤੋਂ ਮੈਂ ਕੰਟੈਂਟ ਕ੍ਰੀਏਸ਼ਨ ਤੋਂ ਸਟਾਰਟ ਹੋਇਆ, ਤਾਂ ਸੋਸ਼ਲ ਮੀਡੀਆ ਨੂੰ ਮੈਨੂੰ ਉਦੋਂ ਪਤਾ ਲੱਗਿਆ ਵੀ ਹਾਂ ਯਾਰ ਸੋਸ਼ਲ ਮੀਡੀਆ ਇੱਦਾਂ ਦਾ ਪਲੇਟਫਾਰਮ ਆ, ਅਗਰ ਅੱਛੇ ਤਰੀਕੇ ਨਾਲ ਯੂਟੀਲਾਈਜ਼ ਕੀਤਾ ਜਾਵੇ ਤਾਂ ਅਰਨਿੰਗ ਵੀ ਹੈਗੀ ਆ, ਤੁਹਾਡੀ ਗਰੋਥ ਵੀ ਹੈਗੀ ਆ, ਤੁਹਾਨੂੰ ਫੇਮ ਵੀ ਮਿਲਦਾ ਵਾ, ਅਤੇ ਇੱਜ਼ਤ ਵੀ ਮਿਲਦੀ ਆ।
ਤੇ ਤੁਸੀਂ ਜਿਵੇਂ ਰੋਸਟਿੰਗ ਸ਼ੁਰੂ ਕੀਤੀ ਤੇ ਜਦੋਂ ਅਸੀਂ ਸਿਰਫ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਆਪਾਂ ਅੱਗੇ ਤਾਂ ਨਾ ਜਾਈਏ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਤਰ੍ਹਾਂ ਦੇ ਨਾ ਕਿਉਂਕਿ ਅਸੀਂ ਵੀ ਇੰਡਸਟਰੀ ਦੇ ਵਿੱਚ ਬਹੁਤ ਦੇਰ ਤੋਂ ਹੈਗੇ ਹਾਂ ਤੇ ਇੱਕ ਪ੍ਰੋਬਲਮ ਜ਼ਰੂਰ ਆਉਂਦੀ ਹੈ ਕਿ ਅਸੀਂ ਜੇ ਕਿਸੇ ਦਾ ਮਜ਼ਾਕ ਵੀ ਉਡਾ ਦਈਏ ਜਾਂ ਫਿਰ ਕਿਸੇ ਚੀਜ਼ ਨੂੰ ਲੈ ਕੇ ਵੀ ਕੁਛ ਕਹਿ ਦਈਏ ਤਾਂ ਉਹ ਨਾ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਵੱਡਾ ਇੱਕ ਹਊਆ ਬਣ ਜਾਂਦਾ ਹੈ ਕਿ ਇਹਨੇ ਮੇਰੇ ਬਾਰੇ ਇਸ ਤਰ੍ਹਾਂ ਕਹਿ ਵੀ ਕਿਵੇਂ ਦਿੱਤਾ ਭਾਵੇਂ ਮਜ਼ਾਕ ਚ ਕਿਹਾ ਭਾਵੇਂ ਰੋਸਟ ਵਾਲੇ ਵੇਚ ਕਿਹਾ ਪਰ ਕਹਿ ਕਿਵੇਂ ਦਿੱਤਾ ਆਈ ਐਮ ਵੈਰੀ ਸ਼ੋਰ ਕਿ ਤੁਹਾਨੂੰ ਵੀ ਇਹ ਸਾਰੀਆਂ ਚੀਜ਼ਾਂ ਆਈਆਂ ਹੋਣਗੀਆਂ ਕਿ ਇਹ ਕਰ ਕਿਵੇਂ ਲਿਆ ਕਿਉਂ ਕੀਤਾ ਪੰਜਾਬ ਚ ਤਾਂ ਏਦਾਂ ਆਪਾਂ ਕਿਸੇ ਨੂੰ ਤੂੰ ਕਹਿ ਕੇ ਨਹੀਂ ਗੱਲ ਕਰ ਸਕਦੇ ਸੀ ਵੀ ਯਾਰ ਤੂੰ ਹੁਣ ਤੂੰ ਕਿਵੇਂ ਕਹਿਤਾ ਜਿਵੇਂ ਕੋਈ ਮੈਂ ਸਿੰਗਰ ਨੂੰ ਰੋਸਟ ਕਰਦਾ ਕਰਨ ਔਜਲਾ ਨੂੰ ਤੂੰ ਯਾਰ ਉੱਧਰ ਆਇਆ ਨਹੀਂ ਹੈ ਨਾ ਏਦਾਂ ਯਾਰ ਤੂੰ ਕਹੀ ਜਾਂਦਾ ਯਾਰ ਉਹਨੂੰ ਕਰਨ ਔਜਲਾ ਉਹ ਜਦੋਂ ਆਪਾਂ ਕੋਈ ਕੰਟੈਂਟ ਬਣਾਉਂਦੇ ਹਾਂ ਨਾ ਮੈਨੂੰ ਲੱਗਦਾ ਕਿ ਆਪਾਂ ਫਿਲਮ ਹੀ ਬਣਾਉਂਦੇ ਹਾਂ ਉਹਦੇ ਵਿੱਚ ਕਰੈਕਟਰਸ ਹੁੰਦੇ ਨੇ ਜੇ ਮੇਰਾ ਕੋਈ ਛੋਟਾ ਭਰਾ ਵਾ ਮੈਨੂੰ ਤੁਸੀਂ ਕਿਆ ਕਿ ਨਹੀਂ ਕਹੂੰਗਾ ਤੁਸੀਂ ਚੱਲੋ ਉੱਧਰ ਮੈਂ ਕਹੂੰਗਾ ਚੱਲ ਉੱਧਰ ਚੱਲ ਨਿਕਲ ਤਾਂ ਕੋਮੇਡੀ ਗ੍ਰੇਟ ਹੁੰਦੀ ਆ ਸੋ ਸਟਾਰਟਿੰਗ ਵਿੱਚ ਕ੍ਰਿਟੀਸਿਜ਼ਮ ਕਹਿ ਦਿੰਦੇ ਨਾ ਆਪਾਂ ਵੀ ਹਾਂ ਵੀ ਨੈਗੇਟਿਵ ਕਮੈਂਟਸ ਹੋਏ ਸੀਗੇ ਬਈ ਲਾਈਕ ਵੀ ਯੂ ਆਰ ਵੀ ਰੂਡ ਤੂੰ ਇੱਦਾਂ ਵਾਇਲੈਂਟ ਕੋਮੇਡੀ ਕਰਦਾ ਵਾ ਰੋਸਟ ਕਰ ਰਿਹਾ ਵਾ ਸਿੰਗਰਾਂ ਵੱਲੋਂ ਵੀ DMs ਨਹੀਂ ਕਰਦੇ ਉਹਨਾਂ ਦੇ ਸਪੋਰਟਰਸ ਵੱਲੋਂ ਆਉਂਦੇ ਸੀ ਅੱਛਾ ਮੇਰਾ ਇੱਦਾਂ ਰਿਹਾ ਕੰਟੈਂਟ ਬਈ ਅਗਰ ਮੇਰੇ ਕਿਸੇ ਸਿੰਗਰ ਨੇ ਦੇਖਿਆ ਉਹਨਾਂ ਦੇ ਹੁਣ ਇੰਸਟਾਗ੍ਰਾਮ 'ਤੇ ਚੈਟਸ ਵੀ ਹੁੰਦੇ ਰਹੀਆਂ ਸਿੱਧੂ ਬਾਈ ਨੇ ਭੇਜਿਆ ਹੋਇਆ ਜਾਨੇ ਤੇਰਾ ਕੰਟੈਂਟ ਬਹੁਤ ਵਧੀਆ ਵੀ ਤੂੰ ਬਹੁਤ ਵਧੀਆ ਕਰਦਾ ਵਾ ਵੀ ਅਸੀਂ ਦੇਖਦੇ ਹਾਂ ਤੇਰਾ ਕੰਟੈਂਟ ਜਦ ਜਿਹੜੇ ਇੰਡੀਵਿਜੁਅਲ 'ਤੇ ਮੈਂ ਰੋਸਟ ਕੀਤਾ ਉਹੀ ਮੈਨੂੰ ਐਪਰੀਸ਼ੀਏਟ ਕਰ ਰਿਹਾ ਵਾ ਸੋ ਮੈਂ ਕਿਹਾ ਯਾਰ ਫਿਰ ਠੀਕ ਹੀ ਆ ਮਾਹੌਲ ਵੀ ਮੈਂ ਕਿਸੇ ਨੂੰ ਹਰਟ ਨਹੀਂ ਕਰ ਰਿਹਾ ਐਂਡ ਸੈਕਿੰਡ ਥਿੰਗ ਮੈਂ ਕੰਟੈਂਟ ਹਮੇਸ਼ਾ ਇੱਦਾਂ ਬਣਾਉਂਦਾ ਕਿ ਪੂਰੀ ਫੈਮਲੀ ਵਾਲੇ ਬਹਿ ਕੇ ਦੇਖ ਸਕਣ ਅਗਰ ਪੂਰੀ ਫੈਮਲੀ ਬਹਿ ਕੇ ਦੇਖ ਸਕਦੀ ਆ ਉਹ ਤਾਂ ਮੈਨੂੰ ਲੱਗਦਾ ਵੀ ਮੈਂ ਕਿਸੇ ਨੂੰ ਹਰਟ ਨਹੀਂ ਕਰਦਾ ਸੋ ਬਿਲੋ ਦੀ ਬੈਲਟ ਜਾਏ ਬਿਨਾਂ ਗੰਦੀ ਲੈਂਗੁਏਜ ਯੂਜ਼ ਕੀਤੇ ਬਿਨਾਂ ਮੈਂ ਰੋਸਟਿੰਗ ਕਰਦਾ ਬਿਲਕੁਲ ਹੈਲਦੀ ਤੁਸੀਂ ਮੇਰੀ ਵੀਡੀਓਜ਼ ਦੇਖੀਆਂ ਵੈਸੇ ਨਹੀਂ ਦੇਖੀਆਂ ਤੁਸੀਂ ਦੇਖੀਆਂ ਮੈਂ ਤੁਹਾਨੂੰ ਕਦੇ ਦੇਖੀਆਂ ਮੈਂ ਅੱਛਾ ਬਈ ਜੇ ਮੇਰੀ ਵੀਡੀਓ ਦੇਖ ਕੇ ਤੁਹਾਨੂੰ ਗੁੱਸਾ ਆ ਰਿਹਾ ਯਾਰ ਇਹ ਬੰਦਾ ਨਾ ਥੋੜ੍ਹਾ ਜਿਹਾ ਗਲਤ ਬੋਲੀ ਜਾਂਦਾ ਇੱਥੇ ਇੱਦਾਂ ਦਾ ਫਿਰ ਮੈਨੂੰ ਲੱਗਦਾ ਕਿ ਮੈਂ ਕੁਛ ਗਲਤ ਬਣਾ ਰਿਹਾ ਤਾਂ ਮੈਂ ਹਮੇਸ਼ਾ ਹੀ ਆਪਣੀ ਵੀਡੀਓ 'ਚ ਪੁੱਛਦਾ ਹੁੰਦਾ ਵੀ ਮੈਂ ਜਦੋਂ ਵੀਡੀਓ ਬਣਾਉਂਦਾ ਅਗਰ ਤੁਹਾਨੂੰ ਮੇਰੀ ਸਪੀਚ 'ਤੇ ਜਾਂ ਤੁਹਾਨੂੰ ਇੱਦਾਂ ਲੱਗਦਾ ਵਾ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ ਸੋ ਮੈਂ ਹਮੇਸ਼ਾ ਹੈਲਦੀ ਰੋਸਟਿੰਗ ਕੀਤੀ ਆ ਸੋ ਥੋੜ੍ਹੇ ਬਹੁਤ ਤਾਂ ਹੁੰਦੇ ਹੀ ਰਹਿੰਦੇ ਨੇ ਵੀ ਸਿੰਗਰ ਤੂੰ ਐਂ ਕਿੱਦਾਂ ਕਰਤਾ ਉਹ ਕਿੱਦਾਂ ਕਰਤਾ ਸਟਾਰਟਿੰਗ ਵਿੱਚ ਹੁਣ ਤਾਂ ਮੈਨੂੰ ਮੇਲਸ ਆ ਜਾਂਦੇ ਨੇ ਬਈ ਭਾਅ ਜੀ ਸਾਡਾ ਗਾਣਾ ਰੋਸਟ ਕਰ ਦਿਓ ਡਿਜੀਟਲੀ ਤਾਂ ਹੁਣ ਅਸੀਂ ਸਪੋਂਸਰ ਨਹੀਂ ਕਰ ਸਕਦੇ ਤੁਸੀਂ ਰੋਸਟ ਕਰ ਦਿਓ ਵਿਊ ਆ ਜਾਣਗੇ ਸੋ ਹੁਣ ਗੱਲ ਉਲਟ ਹੋ ਗਈ ਆ ਵੀ ਬੇਇੱਜ਼ਤੀ ਕਰਨ ਦੇ ਵੀ ਪੈਸੇ ਲੈ ਲਈਦੇ ਆ ਤੇ ਹੈਲਦੀ ਰੋਸਟਿੰਗ ਤਾਂ ਮੈਂ ਮੰਨਦੀ ਹਾਂ ਕਿ ਹਾਂ ਹੈਲਦੀ ਰੋਸਟਿੰਗ ਦਾ ਕੋਈ ਇਸ਼ੂ ਨਹੀਂ ਹੋਣਾ ਚਾਹੀਦਾ ਜਦੋਂ ਤੁਸੀਂ ਕਿਸੇ ਦੇ ਪਰਸਨਲ ਨਹੀਂ ਜਾ ਰਹੇ ਰਾਈਟ ਤੇ ਬਟ ਯਾ ਮੈਂ ਬਹੁਤ ਸਾਰਾ ਕੰਟੈਂਟ ਆਫ ਕੋਰਸ ਮੈਂ ਕੰਜ਼ਿਊਮ ਕਰਦੀ ਹਾਂ ਮੈਂ ਪੰਜਾਬੀ ਕੰਟੈਂਟ ਵੀ ਕੰਜ਼ਿਊਮ ਕਰਦੀ ਹਾਂ ਮੈਂ ਹਿੰਦੀ ਕੰਟੈਂਟ ਵੀ ਕੰਜ਼ਿਊਮ ਕਰਦੀ ਹਾਂ ਤੇ ਮੈਂ ਪੰਜਾਬੀ ਕੰਟੈਂਟ ਦੀ ਗੱਲ ਕਰਾਂ ਡੂ ਯੂ ਫੀਲ ਕਿ ਸਮਟਾਈਮਸ ਕਿ ਰੋਸਟਿੰਗ ਦੇ ਨਾਮ ਦੇ ਉੱਤੇ ਜਜਮੈਂਟਸ ਵੀ ਬਹੁਤ ਜ਼ਿਆਦਾ ਇਸ ਸਮੇਂ ਪਾਸ ਕੀਤੀਆਂ ਜਾ ਰਹੀਆਂ ਨੇ ਹਰ ਇੱਕ ਪੁਆਇੰਟ ਦੇ ਉੱਤੇ ਹਰ ਇੱਕ ਛੋਟੀ ਚੀਜ਼ ਦੇ ਉੱਤੇ ਵੀ ਬਿਕੋਜ਼ ਆਈ ਫੀਲ ਸੋ ਵਟ ਡੂ ਯੂ ਫੀਲ ਜਜਮੈਂਟ ਇੱਦਾਂ ਕਿ ਜੇ ਤਾਂ ਕੋਈ ਪਰਸਨਲੀ ਬੀਫ ਕਰਦੇ ਨੇ ਸੋ ਅਗਰ ਕਿਸੇ ਨਾਲ ਬੀਫ ਚੱਲਦਾ ਬੀਫ ਲਾਈ ਕਿ ਕੋਈ ਇੰਟਰਨੈਟ ਦੀ ਆਪਾਂ ਅੱਜ ਹਵਾ ਵਾਲੀ ਲੜਾਈ ਕਰਦੇ ਇੰਟਰਨੈਟ ਵਾਲੀ ਲੜਾਈ ਹੁੰਦੀ ਅੱਜ ਕੱਲ੍ਹ ਬਹੁਤ ਵੀ ਜਿਹਦੇ ਵਿੱਚ ਤੁਸੀਂ ਇੱਕ ਦੂਜੇ ਨੂੰ ਰਿਪਲਾਈਜ਼ ਕਰਦੇ ਹੋ ਜੇ ਤਾਂ ਉਹ ਸਿਰਫ ਇੰਡੀਵਿਜੁਅਲ ਲਈ ਆ ਜਿਵੇਂ ਮੇਰੇ ਨਾਲ ਐਕਸ ਵਾਈ ਜ਼ੀ ਪਰਸਨ ਨੇ ਕੁਛ ਮੈਨੂੰ ਬੋਲਿਆ ਮੈਂ ਐਕਸ ਵਾਈ ਜ਼ੀ ਪਰਸਨ ਨੂੰ ਹੀ ਬੋਲ ਲਿਆ ਨਾ ਕਿ ਉਹਦੇ ਆਲੇ ਦੁਆਲੇ ਉਹਦੇ ਪਰਿਵਾਰ ਨੂੰ ਜਾਂ ਡੀਪਲੀ ਜਾ ਕੇ ਪਰਸਨਲੀ ਅਟੈਕ ਕਰ ਰਿਹਾ ਉਹ ਗਲਤ ਗੱਲ ਆ ਉਹ ਤਾਂ ਤੁਸੀਂ ਹਿਊਮੀਲੇਟ ਕਰ ਰਹੇ ਹੋ ਅਤੇ ਦੂਜਾ ਤੁਸੀਂ ਵੀ ਗਲਤ ਤਰੀਕੇ ਨਾਲ ਤੁਸੀਂ ਕਰ ਰਹੇ ਹੋ ਜੇ ਸਿਰਫ ਜੋ ਉਹਨਾਂ ਨੇ ਕਿਹਾ ਮੈਂ ਉਹਦਾ ਜਵਾਬ ਦੇ ਰਿਹਾ ਵਾਂ ਠੀਕ ਆ ਜਿਹੜੀ ਆਪਾਂ ਬੀਫ ਕਰਦੇ ਹਾਂ ਜਿਵੇਂ ਰੈਪਰ ਐਮੀਵੇ ਅਤੇ ਰਫਤਾਰ ਦਾ ਰੈਪ ਬੀਫ ਚੱਲਿਆ ਸੀਗਾ ਸੋ ਉਹ ਇੱਕ ਪੋਜ਼ਿਟਿਵ ਜਿਵੇਂ ਗਾਣਿਆਂ ਦਾ ਵੀ ਕਈ ਵਾਰ ਚੱਲ ਪੈਂਦਾ ਬੀਫ ਕਿਸੇ ਟਾਈਮ ਬਈ ਸਿੱਧੂ ਅਤੇ ਕਰਨ ਦਾ ਬੀਫ ਚੱਲਦਾ ਹੁੰਦਾ ਸੀ ਵੀ ਗਾਣਿਆਂ ਰਾਹੀਂ ਬਈ ਲੋਕ ਇੰਜੋਏ ਕਰਦੇ ਹੁੰਦੇ ਸੀ ਬਈ ਉਹ ਕਿਤੇ ਮੈਨੂੰ ਲੱਗਦਾ ਕਿ ਆਪਸ ਵਿੱਚ ਵੀ ਚਲੋ ਬੀਫ ਹੋਣਾ ਵੀ ਕੋਈ ਇੱਦਾਂ ਦਿਲ 'ਚ ਉਹਨਾਂ ਦੇ ਗ੍ਰਜਿਸ ਨਹੀਂ ਹੋਣੇ ਇੱਕ ਦੂਜੇ ਲਈ ਦੇ ਆਰ ਜਸਟ ਮੇਕਿੰਗ ਮਿਊਜ਼ਿਕ ਵੀ ਇੱਕ ਮਜ਼ਾ ਹੁੰਦਾ ਸੀ ਯਾਰ ਛਾ ਗਾਣਾ ਆਇਆ ਮੈਂ ਹੁਣ ਐਂ ਲਿਖਦਾ ਸੋ ਸਾਨੂੰ ਵੀ ਇੱਦਾਂ ਹੁੰਦਾ ਵੀ ਕਿਸੇ ਨੇ ਅਗਰ ਕੋਈ ਪੰਗਾ ਲਿਆ ਸੀ ਪੰਜਾਬੀ ਬੰਦੇ ਆ ਬਈ ਇੱਕ ਵਾਰ ਅਸੀਂ ਚੁੱਪ ਬਹਿ ਜਾਂਗੇ ਦੂਜੀ ਵਾਰ ਫਿਰ ਪੰਗਾ ਲਊਗਾ ਫਿਰ ਜਵਾਬ ਹੀ ਆਊਗਾ ਉਹਨੂੰ ਤਾਂ ਮੈਂ ਜਵਾਬ ਐ ਨਹੀਂ ਵੀ ਕੋਈ ਬਿਲੋ ਦੀ ਬੈਲਟ ਜਾ ਕੇ ਮੇਰੀ ਵੀ ਮੈਨੂੰ ਪਤਾ ਮੈਂ ਪੰਜਾਬੀ ਲੈਂਗੁਏਜ ਵੀਡੀਓ ਬਣਾਉਂਦਾ ਦੇਖਦੇ ਨੇ ਵੀ ਆਪਣੇ ਪਲੈਟਫਾਰਮ ਨੂੰ ਮੈਂ ਵਧੀਆ ਤਰੀਕੇ ਨਾਲ ਪੋਜ਼ਿਟਿਵ ਵੇ ਨਾਲ ਯੂਜ਼ ਕਰਦਾ ਸੋ ਜੱਜਮੈਂਟ ਮੈਨੂੰ ਲੱਗਦਾ ਕਿ ਜੱਜ ਹਰ ਕੋਈ ਕਰਦਾ ਹਿਊਮਨ ਉਹ ਤਾਂ ਹੈ ਤੁਸੀਂ ਬੈਠੇ ਮੈਨੂੰ ਜੱਜ ਕਰ ਰਹੇ ਹੋਵੋਗੇ ਤੁਸੀਂ ਅੱਖਾਂ ਵੀ ਛੋਟੀਆਂ ਕਰ ਲਈਆਂ ਸੋ ਜੱਜ ਨਾ ਇਹ ਹਿਊਮਨ ਨੇਚਰ ਆ ਹਿਊਮਨ ਇੱਕ ਇਮੋਸ਼ਨ ਦਾ ਭੰਡਾਰ ਆ ਆਪਾਂ ਨੂੰ ਗੁੱਸਾ ਆਉਂਦਾ ਆਪਾਂ ਸੈਡ ਹੁੰਦੇ ਹਾਂ ਆਪਾਂ ਨੂੰ ਖੁਸ਼ੀ ਵੀ ਮਿਲਦੀ ਆ
ਸੋ ਨਾ ਚਾਹੁੰਦੇ ਹੋਏ ਵੀ ਨਾ ਹਿਊਮਨ ਨੇਚਰ ਇੱਦਾਂ ਦੀ ਆ ਉਹ ਜੱਜਮੈਂਟ ਕਰਦਾ ਬਟ ਅਗਰ ਹੈਲਦੀ ਜੱਜਮੈਂਟ ਆ ਠੀਕ ਆ ਤਾਂ ਠੀਕ ਆ ਅਗਰ ਤੁਸੀਂ ਬਹੁਤ ਪਰਸਨਲੀ ਜਾ ਕੇ ਜੱਜ ਕਰਦੇ ਹੋ ਕਿਸੇ ਨੂੰ ਵੀ ਖੁਦ ਹੀ ਇੱਕ ਸੈਂਟੀਮੈਂਟਸ ਬਣਾ ਲੈਂਦੇ ਵੀ ਇੱਦਾਂ ਅੱਛਾ ਇਹ ਆ ਤਾਂ ਉਹ ਗਲਤ ਚੀਜ਼ ਆ ਕਦੇ ਤੁਹਾਨੂੰ ਲੱਗਿਆ ਕਿ ਜੇ ਤੁਸੀਂ ਪੰਜਾਬੀ ਲੈਂਗੁਏਜ ਦੇ ਵਿੱਚ ਕੰਟੈਂਟ ਬਣਾਓਗੇ ਤਾਂ ਤੁਸੀਂ ਪੰਜਾਬੀ ਆਡੀਅੰਸ ਤੱਕ ਹੀ ਲਿਮਿਟ ਰਹਿ ਜਾਓਗੇ ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਹਿੰਦੀ ਕੰਟੈਂਟ ਬਣਾ ਕੇ ਇੱਕ ਵਾਈਡਰ ਆਡੀਅੰਸ ਵੀ ਗ੍ਰੈਬ ਕਰ ਸਕਦਾ ਹਾਂ ਨਹੀਂ ਮੈਂ ਤਾਂ ਆਈ ਹਿੰਦੀ ਆਡੀਅੰਸ ਤੁਸੀਂ ਨਾ ਮੈਂ ਤਾਂ ਸੋਚੀ ਤਾਂ ਸੀ ਵੀ ਮੈਂ ਪੰਜਾਬ 'ਚ ਬਣਾਉਂ ਮੇਰੇ ਫਾਦਰ ਸਾਹਿਬ ਕਹਿੰਦੇ ਆ ਵੀ ਛੋਟਾ ਘਰ ਬਣਾ ਲਾ ਲੇਕਿਨ ਆਪਦਾ ਬਣਾ ਲਾ ਦੁਕਾਨ ਭਾਵੇਂ ਛੋਟੀ ਹੋਵੇ ਲੇਕਿਨ ਪੱਕੀ ਦੁਕਾਨ ਹੋਣੀ ਚਾਹੀਦੀ ਆ ਆਪਦੀ ਛੋਟੀ ਤਾਂ ਉਹ ਛੋਟਾ ਘਰ ਬਣਾਉਣਾ ਆਇਆ ਸੀ ਮੈਂ ਪੰਜਾਬ 'ਚ ਇੱਕ ਆਂਦਾ ਨਾ ਦਿਮਾਗ ਦੇ ਵਿੱਚ ਕਿ ਪੰਜਾਬੀ ਕੰਟੈਂਟ ਹੋਵੇਗਾ ਲੈਂਗੁਏਜ ਤੇ ਪੰਜਾਬੀ ਆਡੀਅੰਸ ਹੀ ਨਾਲ ਹੋਵੇਗੀ ਇੱਕ ਬਹੁਤ ਸਪੋਰਟ ਰਹੀ ਆ ਸਿੰਗਰਸ ਵੱਲੋਂ ਪੰਜਾਬੀ ਕਿ ਉਹਨਾਂ ਨੇ ਪੰਜਾਬੀ ਲੈਂਗੁਏਜ ਨੂੰ ਬਹੁਤ ਵਰਲਡ ਵਾਈਡ ਪਹੁੰਚਾਤਾ ਬਈ ਸਟਾਰਟਿੰਗ 'ਚ ਹੁੰਦਾ ਸੀ ਯਾਰ ਮੇਰਾ ਸਿਰਫ ਕੰਟੈਂਟ ਪੰਜਾਬੀ ਲੋਕ ਹੀ ਦੇਖਣਗੇ ਲੇਕਿਨ ਮੈਨੂੰ ਲੱਗਦਾ ਪੰਜਾਬੀ ਇੱਦਾਂ ਦੀ ਲੈਂਗੁਏਜ ਆ ਵੀ ਜਿਹੜੇ ਹਿੰਦੀ ਸੁਣਦੇ ਆ ਬੋਲਦੇ ਆ ਉਹ ਵੀ ਸਮਝ ਲੈਂਦੇ ਆ ਠੀਕ ਆ ਪੰਜਾਬ ਵਸਿਆ ਹੀ ਹੁਣ ਬਾਹਰਲੇ ਦੇਸ਼ਾਂ 'ਚ ਹੁਣ ਮੇਰੀ ਆਡੀਅੰਸ ਮੈਂ ਚੈੱਕ ਕਰਦਾ 20% ਮੇਰੀ USA ਦੀ ਅਤੇ ਕੈਨੇਡਾ ਦੀ ਆਸਟ੍ਰੇਲੀਆ ਦੀ ਆਡੀਅੰਸ ਆ ਸੋ 60-65% ਇੰਡੀਆ ਦੀ ਆਡੀਅੰਸ ਆ ਸੋ ਇੰਡੀਆ ਵਿੱਚ ਵੀ ਮੈਂ ਦੇਖਿਆ ਬੈਂਗਲੋਰ 'ਚ ਵੀ ਹੈਗੀ ਹੈਦਰਾਬਾਦ 'ਚ ਵੀ ਹੈਗੀ ਆ ਸੋ ਇੱਕ ਹੈਲਪ ਰਹੀ ਆ ਬਈ ਸਟਾਰਟਿੰਗ 'ਚ ਲੱਗਦਾ ਸੀ ਵੀ ਮੈਂ ਵਾਈਡਰ ਆਡੀਅੰਸ ਕਰਨੀ ਮੈਂ ਇੰਗਲਿਸ਼ 'ਚ ਬਣਾਵਾਂ ਜਾਂ ਫਿਰ ਮੈਂ ਹਿੰਦੀ 'ਚ ਬਣਾਵਾਂ ਤਾਂ ਲੇਕਿਨ ਹੁਣ ਮੈਨੂੰ ਲੱਗਦਾ ਕਿ ਬਈ ਪੰਜਾਬੀ ਹੀ ਬਹੁਤ ਦੂਰ ਤੱਕ ਪਹੁੰਚ ਗਈ ਆ ਬਿੱਲਬੋਰਡ ਤੱਕ ਪਹੁੰਚ ਗਈ ਆ ਹੁਣ ਤਾਂ ਪੰਜਾਬੀ ਤਾਂ ਮੈਨੂੰ ਲੱਗਦਾ ਮੈਂ ਜਿਹੜਾ ਡਿਸੀਜ਼ਨ ਲਿਆ ਸੀ ਬੰਬੇ ਤੋਂ ਵਾਪਸ ਆਉਂਦਾ ਮੈਂ ਵਧੀਆ ਲਿਆ ਸੀ ਵੀ ਮੈਂ ਪੰਜਾਬੀ ਲੈਂਗੁਏਜ 'ਚ ਹੀ ਰਹਿਣਾ ਚਾਹੁੰਦਾ ਅਤੇ ਉਹ 'ਚ ਵੀਡੀਓ ਬਣਾਊਂ ਬਹੁਤ ਸੋਹਣੀ ਗੱਲ ਕੀਤੀ ਹੈ ਅਮਨ ਤੁਸੀਂ ਇਸ ਸਮੇਂ ਪੰਜਾਬੀ ਕੰਟੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਬਹੁਤ ਸਾਰੇ ਲੋਕ ਹੁਣ ਕੰਟੈਂਟ ਬਣਾ ਰਹੇ ਨੇ ਤੁਹਾਡੇ ਕੰਟੈਂਟ ਤੋਂ ਹਟ ਕੇ ਜੇ ਦੂਜੇ ਕੰਟੈਂਟ ਕ੍ਰੀਏਟਰਸ ਦੀ ਗੱਲ ਕਰੀਏ ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਦਾ ਕੰਟੈਂਟ ਜਾ ਰਿਹਾ ਹੈ ਉਹਨਾਂ ਦੇ ਕੰਟੈਂਟ ਨੂੰ ਦੇਖ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ ਅਲੱਗ ਅਲੱਗ ਤਰ੍ਹਾਂ ਦੇ ਕੰਟੈਂਟ ਬਣ ਰਹੇ ਨੇ ਇਨ ਟਰਮਸ ਆਫ ਵਲੌਗਿੰਗ ਕਰ ਰਿਹਾ ਕੋਈ ਸੈਗਮੈਂਟਸ ਅੱਜ ਕੱਲ੍ਹ ਪੋਡਕਾਸਟ ਕਰ ਰਿਹਾ ਡਿਫਰੈਂਟ ਸੈਗਮੈਂਟ ਥਰਡ ਕਰ ਰਿਹਾ ਇੰਟਰਵਿਊਸ ਠੀਕ ਹੈ ਫੋਰਥ ਸੈਗਮੈਂਟ ਕਹਿ ਦਾਂ ਰੋਡ ਸ਼ੋਜ਼ ਵੋਕਸ ਫੋਕਸ ਕਹਿੰਦੇ ਆਪਾਂ ਮਾਈਕ ਲੈ ਕੇ ਜਾਂਦੇ ਨਾ ਵੋਕਸ ਫੋਕਸ ਵੋਕਸ ਪੋਪ ਹੋਰ ਕੀ ਬਣਦਾ ਵਾ ਫੂਡ ਵਲੋਗਰਸ ਖਾਣਾ ਖਾਓ ਵੀਡੀਓ ਬਣਾਓ ਪੈਸੇ ਕਮਾਓ ਠੀਕ ਹੈ ਯਾਰ ਮੈਂ ਨਹੀਂ ਕੰਟੈਂਟ ਨਾ ਇੱਕ ਬਹੁਤ ਵੱਡਾ ਹੁਣ ਇੱਕ ਫੋਲਡਰ ਬਣ ਗਿਆ ਵਾ ਕੰਟੈਂਟ ਕ੍ਰੀਏਸ਼ਨ ਮੈਨੂੰ ਵੀ ਦੇਰ ਬਾਅਦ ਸਮਝ ਆਈ ਸੀ ਵੀ ਵਟ ਇਜ਼ ਕੰਟੈਂਟ ਕ੍ਰੀਏਸ਼ਨ ਵੀ ਆਪਾਂ ਕਰ ਕਿਉਂ ਰਹੇ ਹਾਂ ਬੰਦਾ ਜਦੋਂ ਸਟਾਰਟ ਕਰਦਾ ਤਾਂ ਸਬਸਕ੍ਰਾਈਬਰਸ ਲਈ ਵਿਊਜ਼ ਲਈ ਕਰਦਾ ਉਸ ਵਕਤ ਪੈਸਿਆਂ 'ਤੇ ਆ ਜਾਂਦਾ ਫਿਰ ਜਦੋਂ ਉਹਦੀ ਭੁੱਖ ਸਬਸਕ੍ਰਾਈਬਰ ਦੀ ਵੀ ਪੈਸੇ ਦੀ ਵੀ ਮਿਟ ਜਾਂਦੀ ਆ ਫਿਰ ਉਹ ਸਹੀ ਕੰਟੈਂਟ ਕ੍ਰੀਏਸ਼ਨ 'ਚ ਆ ਜਾਂਦਾ ਬਈ ਮੈਨੂੰ ਆਪਣਾ ਪਲੈਟਫਾਰਮ ਯੂਟੀਲਾਈਜ਼ ਉਸ ਤਰੀਕੇ ਨਾਲ ਕਰਨਾ ਵਾ ਕਿ ਮੈਂ ਆਪਣੇ ਲਈ ਕਰ ਲਿਆ ਹੁਣ ਮੈਂ ਲੋਕਾਂ ਲਈ ਕੀ ਕਰਦਾ ਸੋ ਉੱਥੇ ਤੱਕ ਪਹੁੰਚ ਜਾਂਦਾ ਕੰਟੈਂਟ ਕ੍ਰੀਏਸ਼ਨ ਮੈਂ ਏਜ ਵਾਈਜ਼ ਡਿਫਰੈਂਸ਼ੀਏਟ ਕਰਦਾ ਪਹਿਲਾਂ ਆ ਗਿਆ ਵਲੌਗਿੰਗ 'ਤੇ ਸੋ ਵਲੌਗਿੰਗ ਦਾ ਬਹੁਤ ਰੋਸਟ ਹੁੰਦਾ ਅਸੀਂ ਵੀ ਕਰਦੇ ਹਾਂ ਵਲੌਗਰਸ ਨੂੰ ਰੋਸਟ ਸੋ ਉਹਦਾ ਕੀ ਆ ਕਿ ਮੈਨੂੰ ਲੱਗਦਾ ਕੋਈ ਅਗਰ 16-17 ਸਾਲ ਦਾ ਵੀ ਕਪਲ ਵਲੌਗਰ ਆ 19 ਸਾਲ ਦਾ 20 ਸਾਲ ਦਾ ਬਈ ਉਹ ਵਲੌਗਿੰਗ 'ਚ ਆ ਗਿਆ ਕਿਉਂਕਿ ਉਹਦੇ ਵਿੱਚ ਡਾਲਰਸ ਮਿਲਦੇ ਨੇ ਯੂਟਿਊਬ ਤੋਂ ਸਪੋਂਸਰਸ਼ਿਪ ਤੋਂ ਵੀ ਜਿਹੜੀ ਜੋਬ ਕਰਕੇ ਆਈ ਗੈਸ 20,000 ਦੀ ਨੌਕਰੀ ਮਿਲਣੀ ਸੀ ਪੂਰਾ ਮਹੀਨਾ ਕੰਮ ਕਰਕੇ ਸ਼ਾਇਦ ਉਹਨੂੰ ਇੱਕ ਵੀਡੀਓ ਤੋਂ ਮਿਲ ਲਿਆ ਵਾ ਬਟ ਕੀ ਉਹ ਲੌਂਗ ਟਰਮ ਹੈ ਵੀ ਉਹਨੂੰ ਆਪਾਂ ਐਜ਼ ਆ ਪ੍ਰੋਫੈਸ਼ਨ ਦੇਖ ਸਕਦੇ ਹਾਂ ਸੋ ਇਹਦੇ ਵਿੱਚ ਮੈਂ ਇਹ ਕਹਿੰਦਾ ਹੁੰਦਾ ਇੰਟਰਨੈਟ ਦੀ ਦੁਨੀਆ ਹਵਾ ਦੀ ਦੁਨੀਆ ਅੱਜ ਹੈ ਕੱਲ੍ਹ ਨਹੀਂ ਹੈ ਇਹਨੂੰ ਕਦੇ ਵੀ ਫੋਰ ਗ੍ਰਾਂਟਡ ਨਹੀਂ ਲੈ ਸਕਦੇ ਟਿਕਟੋਕ ਸੀਗਾ ਚਲਾ ਗਿਆ ਕੱਲ੍ਹ ਯੂਟਿਊਬ ਵੀ ਰਵੇ ਨਾ ਰਵੇ ਸਾਨੂੰ ਕੁਛ ਨਹੀਂ ਪਤਾ ਵੀ ਇੰਟਰਨੈਟ ਦੀ ਦੁਨੀਆ ਕਿੱਦਾਂ ਦੀ ਆ ਸੋ ਮੈਨੂੰ ਲੱਗਦਾ ਕਿ ਜਿਹੜੇ ਯੰਗਸਟਰ ਨੇ ਕੰਟੈਂਟ ਕ੍ਰੀਏਸ਼ਨ ਵਿੱਚ ਨੇ ਕਿ ਯਾਰ ਮੈਂ ਰੀਲਸ ਬਣਾਉਂਗੀ ਮੈਂ ਆਹ ਕਰੂੰਗਾ ਜਾਂ ਕਰੂੰਗਾ ਜਾਂ ਕਰੇਗੀ ਬਈ ਵਲੌਗਰਸ ਬਣ ਗਏ ਨੇ 19-20 ਸਾਲਾਂ ਦੇ ਮੈਨੂੰ ਲੱਗਦਾ ਉਹ ਸਟੱਡੀ ਕਰਦੇ ਮੇ ਬੀ ਉਹ ਡਾਕਟਰ ਬਣ ਸਕਦੇ ਸੀ ਜਾਂ ਇੰਜੀਨੀਅਰ ਬਣ ਸਕਦੇ ਸੀ ਜਾਂ ਕੁਛ ਹੋਰ ਪ੍ਰੋਫੈਸ਼ਨ 'ਚ ਜਾ ਸਕਦੇ ਸੀ ਵਿਚਾਰੇ ਵਲੌਗਰ ਬਣ ਕੇ ਰਹਿ ਗਏ ਉਹ ਤੇ ਮੇ ਬੀ 3-4 ਸਾਲਾਂ ਬਾਅਦ ਉਹਨਾਂ ਨੂੰ ਉਨਾ ਰਿਵੈਨਿਊ ਨਾ ਮਿਲੇ ਲੋਕਾਂ ਦਾ ਟੇਸਟ ਬਦਲ ਜੇ ਵੀ ਵਲੌਗਿੰਗ ਦੇਖਣੀ ਨਹੀਂ ਯਾਰ ਹੁਣ ਅਸੀਂ ਪੋਡਕਾਸਟ ਦੇਖਾਂਗੇ ਉਹਨਾਂ ਦੇ ਵਿਊਜ਼ ਨਹੀਂ ਆ ਰਹੇ ਉਹ ਡਿਪਰੈਸ ਹੋ ਰਿਹਾ ਹੁਣ ਅਸੀਂ ਨਾ ਪੜ੍ਹਾਈ ਕੀਤੀ ਨਾ ਅਸੀਂ ਵਲੌਗਰ ਬਣ ਪਾਏ ਹੁਣ ਕੀ ਕਰੀਏ ਹੁਣ ਤੁਸੀਂ ਫਿਰ ਮਤਲਬ ਸਮਝ ਗਏ ਤਾਂ ਮੈਨੂੰ ਲੱਗਦਾ ਵੀ ਡਿਸੀਜ਼ਨ ਆਫ ਲਾਈਫ ਵੀ ਇੰਟਰਨੈਟ ਦੀ ਦੁਨੀਆ 'ਚ ਵੀ ਉਹ ਕਮਾ ਰਿਹਾ ਤਾਂ ਮੈਂ ਵੀ ਕਰ ਲੈਂਦਾ ਇਹਨੂੰ ਸੈਕੰਡਰੀ ਰੱਖਣਾ ਚਾਹੀਦਾ ਸੋ ਮੈਂ ਜਿਹੜੇ TV ਦੇ ਮਾਧਿਅਮ ਰਾਹੀਂ ਦੇਖ ਰਹੇ ਨੇ ਮੈਂ ਇਹੀ ਕਹਿੰਦਾ ਵੀ ਸੋਸ਼ਲ ਮੀਡੀਆ ਦੀ ਦੁਨੀਆ ਮੈਂ ਦੇਖੀ ਆਪਣੇ ਅੱਖਾਂ ਰਾਹੀਂ ਕਿੱਦਾਂ ਚੱਲਦੀ ਆ ਅਪ ਡਾਊਨਸ ਬਹੁਤ ਹੁੰਦੇ ਨੇ ਸੋ ਇਹਨੂੰ ਸੋਸ਼ਲ ਮੀਡੀਆ ਨੂੰ ਥੋੜ੍ਹਾ ਇਹ ਸੋਸ਼ਲ ਮੀਡੀਆ ਦੀ ਹਵਾ ਟੈਂਪਰੇਰੀ ਹਵਾ ਵਾ ਬਈ ਅੱਜ ਤੁਹਾਡੇ ਵਿਊਜ਼ ਆ ਰਹੇ ਨੇ ਜਾਂ ਤੁਸੀਂ ਵਲੌਗਰਸ ਹੋ ਕੱਲ੍ਹ ਮੇ ਬੀ ਤੁਸੀਂ ਨਾ ਉਹਨੇ ਸਕਸੈਸਫੁਲ ਹੋ ਪਾਵੋ ਜਾਂ ਤਾਂ ਤੁਹਾਡੇ ਕੋਲ ਕਹਿੰਦੇ ਆ ਨਾ ਵੀ ਬਾਸਕਿਟ ਵਿੱਚ ਐੱਗ ਅਲੱਗ ਅਲੱਗ ਰੱਖੋ ਜ਼ਿਆਦਾ ਐੱਗਸ ਰੱਖੋ ਤਾਂ ਜਾਂ ਅਲੱਗ ਅਲੱਗ ਤੁਹਾਡੇ ਕੰਟੈਂਟ ਕ੍ਰੀਏਸ਼ਨ 'ਚ ਹੋਣ ਸੋ ਇਹ ਹੋ ਗਿਆ ਵਲੌਗਰ ਦਾ ਡਿਪਾਰਟਮੈਂਟ ਅੱਛੇ ਵਲੌਗਰਸ ਵੀ ਹੈਗੇ ਨੇ ਜਿਹੜੇ ਉਹਨਾਂ ਦਾ ਅੱਛਾ ਮੇਰਾ ਫਰੈਂਡ ਆ ਹਰਸ਼ਦੀਪ ਆਹੂਜਾ ਦਿੱਲੀ ਦਾ ਕੰਟੈਂਟ ਕ੍ਰੀਏਟਰ ਆ ਉਹਨੇ ਨਾ 5 ਸਾਲ ਜੋਬ ਹੀ ਨਹੀਂ ਛੱਡੀ ਆਪਣੀ
अच्छे सब्सक्राइबर बेस है उहदा, अच्छी इनकम है यूट्यूब तो, स्पॉन्सरशिप्स भी करता, आई गैस 7 लाख सबसक्राइबरस ने, वो बंदे ने हजे तक जॉब नहीं छड़ी। मैं क्या वीरे यार तुसी जॉब क्यों नहीं छड़ी, कहिंदा यार मैनू ए मतलब दिस इज़ माई हॉबी कंटेंट क्रिएशन, भी मेरी सही इनकम, मैं अपना घर परिवार अपनी जॉब की सैलरी तो चलाना। मैं क्या भी इतों तो इनकम हो ही जाती है, कहिंदा बट ये मेरी हॉबी है, इनू मैं कदे अपना फर्स्ट प्रोफेशन नहीं मन सकता। मैं उदों खुद उदों बह के सोचा है, मैं क्या यार किन्नी वधिया गल आ भाई, इंटरनेट की दुनिया उन्होंने समझा होया भी दिस इज सोशल मीडिया रील लाइफ, आप रील्स बनाने ना। सो कंटेंट क्रिएशन ना मैं लगता भी यदि स्टडी होनी चाहिए है थोड़ी जी, भाई एज अ हॉबी करो पहला, जे थोड़ा इंट्रस्ट आ, यू आर अ डांसर, यू आर अ सिंगर, यू आर अ कॉमेडियन, यू आर अ मजिशियन, थोड़ा थोड़ा व्लॉग्स या वीडियोज़ पाते रहो, लोग एप्रीशिएट करते हैं उन्होंने, नाल पैरल ही चलते रहो, जदों तुहानू जदों तक नहीं लगता भी मैं यदा प्रोफेशन बना सकता, उदों भी 2 साल खड़ जो, 1 साल खड़ जो, भी हजे होर टाइम दिने, मैं लगता जिन्ना टाइम आप देवे जिनी मच्योरिटी आऊगी उन्ने वधिया कंटेंट क्रिएटर बनेंगे, नहीं तो कई बार अजकल बहुत अगे स्ट्रैस बहुत आ जिंदगी, ठीक है, तो इन्नी फास्ट लाइफ आप अद्धी रील देख के ही ऐ कर दें यार ये वधिया नहीं हैगी, ओहो ये वधिया ये शेयर करती। सो अपना माइंड बहुत फ्लक्चुएट करता अजकल सारे यूथ का, सो उन्होंने थोड़ा जहा पेशेंस लैवल से संभाल के रखना चाहिए। सो कंटेंट बनाओ वधिया बनाओ, लेकिन इनू सेकेंडरी प्रोफेशन रखो, क्योंकि इस समय से ये देख रहे हैं कि 10-12 साल के बच्चे भी ब्लॉगर बन रहे हैं। ओके, मैं देख रही थी, मैं ना एक्चुअली व्लॉग्स देख रही थी, क्योंकि आजकल चलन ही चल गया कि ब्लॉगर बन जाने हैं, इवन पेरेंट्स भी ये कहते हैं, क्योंकि उन्होंने दिखता है कि अच्छा कोई ब्लॉगर गड्डी खरीद रहा है, इतने पैसे आ गए तो आप भी व्लॉग कर लेने हैं, तो 10-12 साल के बच्चे भी ना इदा लैके वाटर पार्क से व्लॉग बना रहे हैं, तो लगता है कि एक कितने ना अगे जाके बहुत ज्यादा हावी भी पैन वाला हो सकता है, क्योंकि सोशल मीडिया इज नॉट अ स्टेबल जॉब। यस यस डेफिनेटली, मैं 5-6 साल हो गए, मैं हजे भी स्टेबल नहीं मानता, क्योंकि मैं लगता कि भाई एज अ हॉबी करनी चाहिए, पेरेंटिंग जो करते हैं उन्होंने भी पता रील्स चल दी, मेरी बेटी की रील्स देखो 1 मिलियन चलेगी, अब ये कॉन्टेंट क्रिएटर बन गई, वाह बट ये ना फैसीनेट कर दी चीज़ा थोड़ी देर ली, बट मैं लगता कि यू एज अ हॉबी रखना चाहिए, क्योंकि बच्चा जोड़ा मैं लगता 12-15 साल तक उन्होंने अपना कॉलेज स्कूल इंजॉय करना चाहिए रादर दैन कि सोशल मीडिया इंडलज होना चाहिए। सो फोन ने बहुत ज़्यादा वास्ट करता सारा, सो 2020 लॉकडाउन ने बहुत ज़्यादा इंटरनेट का एक बच्चों हाथ फोन फड़ाते, मेरे घर भी यही हाल है, मैं गल कर रहा सारे के घर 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 यही गल आ भी फोन ने जोड़ा इंटरनेट आया, सो ये चीज़ा हुई ने, सो बट थोड़ा जहा कंट्रोल होना चाहिए इंटरनेट से फोन से, एज होनी चाहिए। यूट्यूबर ही चक लो तो इदा होया, मैं लगता भाई कुछ उन्होंने कास्टिंग लई हुण बचा ही नहीं कुछ, 8-9 सीजन 10-11 सीजन आ गए, मैं देखिया नहीं 17 सीजन आ गए, 17 सीजन आ गए बिग बॉस के, 17 सीजन चाहिए गया किन्ने 20-20 कंटेस्टेंट आते, तो 17 नू 20 ना कर लो हुण, कहिंदे हुण इधर आ जाओ हुण सोशल मीडिया वाल, फिर इस तो बाद कितें होर चले जाएंगे। पर उन्हां नू लगदा है कि सोशल मीडिया स्टार्स तो बहुत ज्यादा फायदा होया है। हां जी हां जी, वो तो है, उन्हां नू सब तो ज्यादा फायदा इत्थे ही होया है, जेडे 2 जने गए उस तो बाद ही इन्ने व्यूज वगैरह, जे ओ ना हुंदे तां शायद उन्हां दे नाम दे उत्ते ही लोग पहुंचे आके, क्योंकि उन्होंने को यूथ सी ट्रिगर इंसान, मेरा अच्छा फ्रेंड है, उन्होंने ब्रदर से फुकरा इंसान, सो क्योंकि वोटिंग हुई है, कितने वोटिंग होनी है कि एज अ सैलीब्रिटी लाइक 2 मिलियन 3 मिलियन, इन्होंने वास्ट वोटिंग हुई है 20 मिलियन 15 मिनट, क्योंकि इन्हों के जोड़े सबसक्राइबर से यंगस्टर से सारा को फोन नाल दी नाल वोटिंग, सो अच्छा रहा, मतलब एक चीज़ अच्छी लगी बई विनर कोई भी होया दोनों विचों, एलविश यादव विनर होया, बट विनर कोई भी होया लेकिन यूट्यूब कम्युनिटी विन हुई है, कि फस्ट टाइम कोई यूट्यूबर वड्डे बिग बॉस से गया, क्योंकि वाइडर ऑडियंस आ, पैन इंडिया का शो आ, वो तो OTT सी ना, OTT शो बिग बॉस, तो एक यूट्यूबर विन करना मतलब यूट्यूब कम्युनिटी लिए प्राउड गल आ, तो मैं भी वो यूट्यूब कम्युनिटी का हिस्सा है, तो अच्छी गल है। पर मैनूं ना इत्थे इक होर आस्पेक्ट दी गल करांगी, मैनूं इदां लगदा है कि पहलां ही जिहड़े साडे यूट्यूबर्स गए सीगे ना, उहनां नूं इह भरोसा सीगा कि असीं फिनाले तक तां पहुंचांगे, ओह इवन अपनी वीडियो भी बना के गए कि मैं फाइनल में पहुंच चुका हूं,
तो मुझे वोटिंग करना, दो महीने पहला ही एंट्री तो पहला ही उन्होंने। मैं भी वो वीडियो देखी सी जिहड़ी उन्होंने किया सी, सो मैं फाइनल में पहुंच चुका हूँ, तो मेरे साथ और भी संगी साथी फाइनल में पहुंचे होंगे, तो मैनू लगता वो प्री रिकॉर्डेड नहीं सी शायद, मे बी फिनाले तक पहुंचा ही देगी, पहले दिन तो ही इन ज्यादा कॉन्फिडेंट सी, सो लगता है कि ना कि अंदर जाके उन्होंने फॉलोइंग लैके सीगा, क्योंकि बहुत सारे लोगों ने ही किया, इवन फुकरा इंसान ले भी क्या कि कितने ना कितने वो बंदा थोड़ा ओवर कॉन्फिडेंट हो रहा है, थोड़ा इस तरह हो रहा है, मैं जस्ट पब्लिक व्यू दस रही हां कि इस तरह चीजां होईयां ने, ते यूट्यूबर्स नु एक सिगा कि असी जो मर्जी कर लिए, क्योंकि एक स्टेटमेंट ए भी सीगी कि जे मैं उथे कोने च पिया सोया भी रहूंगा ना तां भी मैं जित सकदा आ, इस तरह के स्टेटमेंट्स दिते गए, सो डू यू थिंक कितने ना कितने उन्हें लगता है कि साडी फॉलोइंग तो हैगी, असी कुछ भी ना करिए फिर भी सानू इस तरह ओह पहुंचा देणगे, बिकॉज़ मैनू लगदा यूट्यूबर्स डेली दिखदे ने, कोई फिल्म आर्टिस्ट होंदा उहदी फिल्म आउंदी है फिर साल बाद आउंदी है, लेकिन यूट्यूबर्स जां कंटेंट क्रिएटर उह डेली दिखदे ने, डेली फ्लैश हुंदे ने तुहाडे स्नैपचैट ते, तुहाडे इंस्टाग्राम ते, तुहाडे यूट्यूब ते, मैं भी डेली दिखदा अमन दी वीडियो आ गई अज फिर आ गई, मैं बार बार रिमाइंडर दिंदा उहनां नूं मैं एग्जिस्ट करदा वां, सो मैं मतलब यूट्यूबर्स आ, मैं अपने ते वी लै लिया, जिवें एलविश आ जां फुकरा इंसान आ, उह डेली दिलां च वसिया होया वा, डेली दिखदा मतलब डेली फोन उठाया अच्छा फुकरा इंसान की वीडियो आ गई, रादर दैन मूवी स्टार दी ਜਿਵੇਂ ਆਪਾਂ ਰਣਬੀਰ ਸਿੰਘ ਦਾ ਨਾਮ ਲੈ ਲਈਏ, ਮੂਵੀ ਆਊ ਫਿਰ ਰਿਮਾਇੰਡ ਹੁੰਦਾ ਹਾਂ ਯਾਰ ਅੱਛਾ ਐਕਟਰ ਆ, ਲੇਕਿਨ ਯੂਟਿਊਬਰਸ ਕੀ ਹੁੰਦੇ ਆ ਕੰਟੈਂਟ ਕ੍ਰੀਏਟਰ, ਡੇਲੀ ਦਿਖਦੇ ਆ ਆਪਾਂ ਨੂੰ, ਸੋ ਆਪਣੇ ਜ਼ਹਿਨ ਵਿੱਚ ਆਪਣੇ ਮਾਇੰਡ ਵਿੱਚ ਉਹ ਫਿੱਟ ਬਹਿ ਜਾਂਦੇ ਆ, ਅਤੇ ਇੱਕ ਵਿਰਚੁਅਲ ਉਹਨਾਂ ਨਾਲ ਪਿਆਰ ਹੋ ਜਾਂਦਾ ਜਾਂ ਵੀ ਸਪੋਰਟ ਸਿਸਟਮ ਆ ਜਾਂਦਾ, ਤਾਂ ਮੈਨੂੰ ਲੱਗਦਾ ਯੂਟਿਊਬਰਸ ਨੂੰ ਇਹ ਪਤਾ ਹੁੰਦਾ ਵੀ ਆਈ ਹੈਵ ਐਕਟਿਵ ਆਡੀਅੰਸ, ਵੀ ਮੈਨੂੰ ਪਤਾ ਮੇਰੇ ਇੰਨੇ ਕੁ ਵਿਊ ਹੁੰਦੇ ਆ ਵੀਡੀਓ 'ਤੇ 10 ਮਿਲੀਅਨ, ਤਾਂ ਇੰਨੇ ਸਬਸਕ੍ਰਾਈਬਰ ਆ ਮੇਰੇ 20 ਮਿਲੀਅਨ, ਸੋ ਅਗਰ ਇੱਕ ਬੰਦਾ 20 ਮਿਲੀਅਨ 10-10 ਵੀ ਵੋਟਿੰਗ ਕਰੂਗਾ ਤਾਂ 40 10-10 ਵੋਟਿੰਗ ਕਰੂਗਾ ਇੱਕ ਬੰਦਾ, ਸੋ ਮੇਰੀ ਕੈਲਕੂਲੇਸ਼ਨ ਬੜੀ ਬੈਡ ਆ, 20 ਮਿਲੀਅਨ ਇੰਟੂ 10, ਕਿਉਂਕਿ ਉਹਨੇ ਕਿਹਾ ਤੁਸੀਂ ਸੀਗਾ ਕਿ 15 ਮਿੰਟ ਚ ਮੈਨੂੰ 280 ਮਿਲੀਅਨ ਹੋਏ ਨੇ, ਇਹ ਮੈਨੂੰ ਲੱਗਦਾ ਇੱਕ ਐਟੀਟਿਊਡ ਹੁੰਦਾ, ਇੱਕ ਗ੍ਰੈਟੀਟਿਊਡ ਹੁੰਦਾ ਵੀ ਉਹਨਾਂ ਨੂੰ ਉਹ ਆ ਇੱਕ ਪੋਜ਼ਿਟਿਵ ਈਗੋ ਆ ਕਿ ਹਾਂ ਵੀ ਅਸੀਂ ਮਿਹਨਤ ਕੀਤੀ ਹੈ ਤੇ ਸਾਡੇ ਨਾਲ ਸਪੋਰਟਰਸ ਨੇ, ਤੇ ਮੈਂ ਅਗਰ ਐ ਕਹੂੰਗਾ ਤਾਂ ਐ ਕਰ ਦੇਣਗੇ ਉਹ। ਤੇ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਤੁਹਾਡਾ ਕੰਟੈਂਟ ਵੇਖਿਆ ਤੇ ਤੁਸੀਂ ਸਿੱਧੂ ਮੂਸੇਵਾਲਾ ਨੂੰ, ਹਾਂਜੀ, ਜੋ ਵੀ ਗੱਲ ਸੀਗੀ ਤੁਸੀਂ ਸਾਹਮਣੇ ਰੱਖੀ, ਸਪੋਰਟ ਦੀ ਗੱਲ ਹੋਵੇ ਤੁਸੀਂ ਉਹ ਕੀਤੀ, ਸਟੈਂਡ ਲਾਉਣ ਦੀ ਗੱਲ ਹੋਵੇ ਤੁਸੀਂ ਉਹ ਲਿੱਤੀ, ਸੋ ਇਹ ਕਿਸ ਤਰ੍ਹਾਂ ਤੁਸੀਂ ਡਿਸੀਜਨ ਲਿਆ ਸੀ ਕਿ ਅਗਰ ਲੋਕ ਸਿੱਧੂ ਮੂਸੇਵਾਲਾ ਦੇ ਬਾਰੇ ਇਸ ਤਰ੍ਹਾਂ ਬੋਲ ਰਹੇ ਨੇ ਤੇ ਮੈਂ ਅੱਗੇ ਆ ਕੇ ਸਟੈਂਡ ਲਊਂਗਾ, ਕਿਉਂਕਿ ਮੇਰੇ ਸਬਸਕ੍ਰਾਈਬਰ ਹੈਗੇ ਨੇ ਤੇ ਮੇਰੀ ਆਵਾਜ਼ ਵੀ ਅੱਗੇ ਜਾਏਗੀ ਤੇ ਲੋਕਾਂ ਨੂੰ ਉਹ ਚੀਜ਼ ਸਮਝ ਵੀ ਆਏਗੀ ਕਿ ਕੀ ਚੱਲ ਰਿਹਾ ਹੈ, ਸੋ ਉਹ ਡਿਸੀਜਨ ਤੁਸੀਂ ਕਿਵੇਂ ਲਿਆ ਸੀ ਕਿ ਸਿੱਧੂ ਮੂਸੇਵਾਲਾ ਦਾ ਸਟੈਂਡ ਲੈਣਾ? ਸਿੱਧੂ ਮੂਸੇਵਾਲੇ ਬਾਈ ਬਾਰੇ ਮੇਰਾ ਇੱਕ ਛੋਟੀ ਜਿਹੀ ਸਟੋਰੀ ਆ, ਲਾਈਕ ਮੈਂ ਜਦੋਂ ਬੰਬੇ ਤੋਂ ਵਾਪਸ ਆਇਆ ਸੀ ਪੰਜਾਬ, ਅਤੇ ਉਦੋਂ ਮੈਂ ਕੰਟੈਂਟ ਕ੍ਰੀਏਸ਼ਨ ਸ਼ੁਰੂ ਕੀਤੀ ਸੀ ਯੂਟਿਊਬ, ਤੋ ਮੈਂ ਸ਼ੂਟ ਕਰ ਰਿਹਾ ਸੀ GNE ਕਾਲਜ ਲੁਧਿਆਣੇ ਹੈਗਾ ਵਾ ਕੰਟੀਨ ਵਿੱਚ, ਸੋ ਉੱਥੇ ਸ਼ੂਟ ਕਰ ਰਹੇ ਹਾਂ, ਮੇਰਾ ਫਰੈਂਡ ਹੈਗਾ MP ਰਾਮਗੜੀਆ, ਹੀ ਇਜ਼ ਔਨ ਆਸਟ੍ਰੇਲੀਆ ਵਿੱਚ ਇਸ ਟਾਈਮ, ਅਸੀਂ ਸ਼ੂਟ ਕਰਦੇ ਪਏ ਹਾਂ ਅਤੇ ਉਹਨੇ ਲੋਕੇਸ਼ਨ ਕਰਾ ਕੇ ਦਿੱਤੀ ਪੰਜਾਬ 'ਚ, ਕੀ ਹੈ ਕਿ ਲੋਕੇਸ਼ਨ ਯਾਰਾਂ ਦੋਸਤ ਕਰਾ ਦਿੰਦੇ ਆ ਵੀ ਤੂੰ ਇੱਥੇ ਸ਼ੂਟ ਕਰ ਲਾ, ਤਾਂ ਉੱਥੇ ਮੈਂ ਸ਼ੂਟ ਕਰ ਰਿਹਾ ਅਤੇ ਉੱਥੇ ਇੱਕ 6 ਫੁੱਟ 2 ਇੰਚ ਦਾ ਗੱਭਰੂ ਮੇਰੇ ਵੱਲ ਤੁਰ ਕੇ ਆਇਆ, ਅਤੇ MP ਕਹਿੰਦਾ ਵੀ ਇਹ ਸ਼ੁਭ ਆ, ਮੈਂ ਕਿਹਾ ਅੱਛਾ ਜੀ, ਅਤੇ ਕਹਿੰਦਾ ਬਾਈ ਗਾਣੇ ਲਿਖਦਾ ਵਾ ਅਤੇ ਬਾਈ ਦੇ ਗਾਣੇ ਸ਼ੂਟ ਕਰ ਰਿਹਾ, ਅਤੇ ਸਿੱਧੂ ਬਾਈ ਨੇ ਦੇਖਿਆ ਕਹਿੰਦਾ ਬਾਈ ਤੁਸੀਂ ਡਾਇਲੋਗ ਕਿੰਨੇ ਵਧੀਆ ਬੋਲਦੇ ਹੋ, ਵੀ ਤੁਸੀਂ ਬੰਬੇ ਰਹਿੰਦੇ ਹੋ? ਮੈਂ ਕਿਹਾ ਹਾਂਜੀ। ਕਹਿੰਦਾ ਵੀ ਡਾਂਸ ਵੀ ਕਰਦੇ ਹੋ ਨਾ ਤੁਸੀਂ, ਸ਼ੋਅ ਕੀਤਾ? ਮੈਂ ਕਿਹਾ ਹਾਂਜੀ ਵੀਰੇ, ਹਾਂਜੀ। ਕਹਿੰਦਾ ਮੇਰਾ ਗਾਣਾ ਵੀ ਹੈਗਾ, ਮੇਰਾ ਗਾਣਾ ਕੋਰੀਓਗ੍ਰਾਫ ਕਰ ਦਿਓ ਵੀਰੇ। ਮੈਂ ਕੋਈ ਨਾ ਵੀਰੇ, ਆਪਾਂ ਕਰਦੇ ਹਾਂ ਜੀ। ਹੁਣ ਮੈਨੂੰ ਇੱਕ ਹੁਣ ਜੇ ਆਪਾਂ ਮੈਂ ਗੱਲ ਕਰ ਰਿਹਾ ਉਹ ਸਿੱਧੂ ਮੂਸੇ ਵਾਲਾ, ਲੇਕਿਨ ਉਸ ਟਾਈਮ 'ਤੇ ਵੀ ਇੱਕ ਨੋਰਮਲ ਡੇ ਆ, ਨੋਰਮਲ ਬੰਦਾ ਮਿਲਿਆ ਅਤੇ ਇੱਕ ਫਰੈਂਡ ਸਰਕਲ ਆ, ਮੇਰੇ ਫਰੈਂਡ ਦਾ ਅੱਗੇ ਫਰੈਂਡ ਆ, ਮੈਂ ਕਿਹਾ ਕੋਈ ਨਾ ਮੈਂ ਆ ਜੂੰਗਾ, ਠੀਕ ਆ। ਸੋ ਫਾਸਟ ਫੋਰਵਰਡ ਦੱਸਦਾ, ਵੀਡੀਓ ਸ਼ੂਟ ਕੀਤਾ, ਦੁਗਰੀ ਸ਼ੂਟ ਹੋਇਆ, ਉਦੋਂ 6 ਗਾਣੇ ਦਾ ਸ਼ੂਟ ਸੀ ਉਹਨਾਂ ਦਾ, ਵਿੱਚ 2 ਗਾਣੇ ਮੈਂ ਕੋਰੀਓਗ੍ਰਾਫ ਕੀਤੇ ਸੀਗੇ। ਪੰਜਾਬ 'ਚ ਕੋਰੀਓਗ੍ਰਾਫੀ ਕਿਹੜਾ ਡਾਂਸ ਦੀ ਕੋਰੀਓਗ੍ਰਾਫੀ ਹੁੰਦੀ ਆ, ਬਸ ਸਿੰਕ ਹੁੰਦੇ ਆ ਵੀ ਬਾਈ ਇੱਦਾਂ ਕਰ ਲਓ, ਸ਼ਰਟ ਇੱਦਾਂ ਕਰ ਦਿਓ, ਇੰਨੀ ਕੁ ਕੋਰੀਓਗ੍ਰਾਫੀ ਸੀ। ਸੋ ਉਹ ਕੀਤਾ, ਉਸ ਤੋਂ ਬਾਅਦ ਨੈਕਸਟ ਡੇ ਸਵੇਰੇ ਸ਼ੂਟ ਸੀ। ਅੱਛਾ, ਉਹਨਾਂ ਦੀ ਨਾ 4 ਦਿਨ ਬਾਅਦ ਫਲਾਈਟ ਸੀਗੀ ਕੈਨੇਡਾ ਦੀ, ਆਈ ਗੈਸ ਉਹਨਾਂ ਦਾ ਜਿਹੜਾ ਸਵਿੱਚ ਹੋਣਾ ਸੀਗਾ ਫਿਊਚਰ, ਉਹ ਕੈਨੇਡਾ ਜਾ ਕੇ ਹੋਇਆ ਨਾ, 4 ਦਿਨ ਪਹਿਲਾਂ ਮਿਲਿਆ ਸੀ ਮੈਂ। ਨੈਕਸਟ ਡੇ ਸਵੇਰੇ ਸ਼ੂਟ ਕੀਤਾ ਅਤੇ ਉੱਥੇ ਉਹਨਾਂ ਨੂੰ ਉਹਨਾਂ ਦਾ ਗਾਣਾ ਸੀ ਜਿਹਦੇ ਵਿੱਚ ਕੁੜੀ ਦੇ ਵੀ ਲਿਰਿਕਸ ਸੀ, ਫੀਮੇਲ ਆਰਟਿਸਟ ਦੇ ਕਿਸੇ ਦੇ, ਤਾਂ ਡਾਇਰੈਕਟਰ ਕਹਿੰਦਾ ਯਾਰ ਇਹਦੇ ਵਿੱਚ ਮਾਡਲ ਚਾਹੀਦੀ ਆ। ਸਿੱਧੂ ਕਹਿੰਦਾ ਬਾਈ ਯਾਰ ਛੱਡੋ ਯਾਰ, ਮੈਂ ਹੀ ਕਰ ਦਿੰਦਾ ਕਰਕੇ, ਕੁੜੀ ਹੁਣ ਕਿੱਦਾਂ ਕੁੜੀ ਕਿੱਥੋਂ ਬੁਲਾਵਾਂ? ਕਹਿੰਦਾ ਮੈਂ
ਤੇ ਡਾਇਰੈਕਟਰ ਕਹਿੰਦਾ ਵੀ ਅਮਨ ਤੇਰੇ ਲਿੰਕ 'ਚ ਕੋਈ ਹੋਣਾ, ਤੂੰ ਐਕਟਿੰਗ ਕਰਦਾ ਵੀ ਕੋਈ ਐਕਟਰਸ ਹੋਵੇ। ਮੈਂ ਕਿਹਾ ਉਹ ਤਾਂ ਬੰਬੇ ਨੇ ਯਾਰ, ਪੰਜਾਬ 'ਚ ਨਹੀਂ ਮੈਨੂੰ ਹਜੇ ਪਤਾ ਕੋਈ। ਸੋ ਇੱਦਾਂ ਕਰਕੇ ਇੱਕ ਮਾਡਲ ਬੁਲਾਈ ਅਸੀਂ। ਸੋ ਉਹ ਹਾਈਟ ਛੋਟੀ ਸੀ ਉਹਦੀ, 5 ਫੁੱਟ ਦੀ, ਅਤੇ ਉਹ ਸਿੱਧੂ ਸੀਗਾ 6 ਫੁੱਟ 2 ਇੰਚ ਦਾ। ਫਿਰ ਕੈਮਰੇ ਵਿੱਚ ਫਿੱਟ ਨਾ ਉਹਨੂੰ, ਫਿਰ ਪਲੈਟਫਾਰਮ ਬਣਾਇਆ ਪਹਿਲਾਂ ਸਿੱਧੂ ਬਾਈ ਇੱਟਾਂ ਚੱਕ ਰਿਹਾ, ਉੱਥੋਂ ਮੈਂ ਇੱਟਾਂ ਚੱਕ ਰਿਹਾ, MP ਰਾਮਗੜੀ ਇੱਟਾਂ ਚੱਕ ਰਿਹਾ, ਇੱਕ ਪਲੈਟਫਾਰਮ ਬਣਾਇਆ। ਸੋ ਬਰਾਬਰ 'ਤੇ ਆਏ, ਸਿੰਕ ਦਿੱਤੇ। ਸੋ ਇਹ ਸਟੋਰੀ ਸੀ। ਮੈਂ ਬੰਬੇ ਚਲਾ ਗਿਆ ਵਾਪਸ, ਮੇਰਾ ਸ਼ੂਟ ਆ ਗਿਆ ਸੀਗਾ, ਕਿਉਂਕਿ ਉਦੋਂ ਯੂਟਿਊਬ ਤੋਂ ਇਨਕਮ ਨਹੀਂ ਹੁੰਦੀ ਸੀ, ਮੈਂ ਸ਼ੂਟਸ ਕਰਦਾ ਰਹਿੰਦਾ ਸੀ। ਮੈਂ ਬੰਬੇ ਚਲਾ ਗਿਆ, 3-4 ਮਹੀਨੇ ਹੋਏ ਮੈਂ ਮਲਾਡ ਵਿੱਚ ਸੀ, ਇਨਫਿਨਿਟੀ ਮਾਲ ਹੈਗਾ ਉੱਥੇ, ਦੋ ਨੇ, ਇੱਕ ਅੰਧੇਰੀ ਆ ਇੱਕ ਮਲਾਡ ਆ। ਉੱਥੇ ਮੈਂ ਗਿਆ ਅੰਦਰ, ਮੈਂ ਕੁਛ ਕਰ ਰਿਹਾ ਸੀ ਪਤਾ ਨਹੀਂ, ਉੱਥੇ ਗਾਣਾ ਚੱਲ ਰਿਹਾ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਮੈਂ ਫੋਨ ਲਾਇਆ ਆਪਣੇ ਉਹ MP ਰਾਮਗੜੀਆ ਡਾਇਰੈਕਟਰ ਸੀ, ਮੈਂ ਕਿਹਾ ਬਾਈ ਇੱਥੇ ਗਾਣਾ ਚੱਲੀ ਜਾਂਦਾ ਉਹਦਾ ਸਿੱਧੂ ਦਾ। ਕਹਿੰਦਾ ਹਾਂ ਹਿੱਟ ਹੋ ਗਿਆ ਉਹ, ਕਹਿੰਦਾ ਪੰਜਾਬ 'ਚ ਪਹਿਲਾਂ ਹਿੱਟ ਹੋ ਗਿਆ ਸੀ, ਬੰਬੇ ਹੁਣ ਚੱਲ ਰਿਹਾ ਗਾਣਾ ਉਹਦਾ। ਮੈਂ ਕਿਹਾ ਇੱਥੇ ਕਿਸੇ ਦਾ ਗਾਣਾ ਨਹੀਂ ਚੱਲਦਾ, ਇੱਥੇ ਉਹ ਤੇਰੇ ਬਾਈ ਦਾ ਗਾਣਾ ਚੱਲੀ ਜਾਂਦਾ। ਕਹਿੰਦਾ ਹਾਂ ਹਿੱਟ ਹੋ ਗਿਆ ਉਹ। ਮੈਂ ਕਿਹਾ ਜਿਹੜੇ ਆਪਾਂ ਗਾਣੇ ਕੀਤੇ ਸੀਗੇ ਉਹ ਰਿਲੀਜ਼ ਕੀਤੇ ਕੀ ਕਰਨੇ ਆ? ਕਹਿੰਦਾ ਉਹ ਰਿਲੀਜ਼ ਨਹੀਂ ਕਰਨੇ ਕਿਉਂਕਿ ਸਿੱਧੂ ਬਾਈ ਨੇ ਕਿਹਾ ਸੀ ਵੀ। ਮੈਂ ਕਿਹਾ ਮੈਨੂੰ ਨਾਮ ਨਹੀਂ ਪਤਾ ਸੀ, ਮੈਂ ਕਿਹਾ ਬਾਈ ਦਾ ਨਾਂ ਕੀ ਸੀ? ਕਹਿੰਦਾ ਸਿੱਧੂ ਮੂਸੇਵਾਲਾ। ਕਹਿੰਦਾ ਸ਼ੁਭਦੀਪ ਆ, ਉੱਦਾਂ ਸਿੱਧੂ ਮੂਸੇਵਾਲਾ ਆਰਟਿਸਟ ਨੇਮ ਆਉਂਦਾ। ਮੈਂ ਕਿਹਾ ਆਪਣੇ ਗਾਣੇ ਫਿਰ ਕਿੱਦਾਂ ਰਿਲੀਜ਼ ਨਹੀਂ ਕਰਨੇ? ਕਹਿੰਦਾ ਉਹ ਬਾਈ ਨੇ ਪੇਮੈਂਟ ਕਰਤੀ ਸੀ, ਬਾਈ ਕਹਿੰਦਾ ਵੀ ਕੈਨੇਡਾ ਜਾ ਕੇ ਮੈਂ ਹੋਰ ਵਧੀਆ ਗਾਣੇ ਕਰ ਲਏ, ਵੀ ਉਹ ਨਹੀਂ ਕਰਨੇ ਆਪਾਂ ਰਿਲੀਜ਼ ਕਿਉਂਕਿ ਉਹ ਕੱਚੇ ਨੇ ਗਾਣੇ ਅਜੇ। ਸੋ ਇਹ ਸਟੋਰੀ ਰਹੀ, ਠੀਕ ਆ ਬਈ। ਮੈਂ ਫੈਸੀਨੇਟ ਹੋਇਆ, ਮੈਂ ਕਿਹਾ ਯਾਰ ਇੱਕ ਆਮ ਇਨਸਾਨ ਇੱਟਾਂ ਚੱਕਣ ਵਾਲਾ ਬੰਦਾ ਵੀ ਅੱਜ ਕਿਸ ਮੁਕਾਮ 'ਤੇ ਆ, ਠੀਕ ਆ। ਸੋ ਨਾ ਜਦੋਂ ਇੱਕ ਸਟੋਰੀ ਕੋਈ ਬੰਦਾ ਤੁਹਾਨੂੰ ਨੋਰਮਲ ਡੇ 'ਤੇ ਮਿਲਿਆ, ਇੱਕ ਮੇਰੇ ਅੰਦਰ ਕਨੈਕਸ਼ਨ ਬਣਾ ਗਿਆ, ਉਹ ਮੈਨੂੰ ਹਰ ਟਾਈਮ ਸਪਾਰਕ ਹੁੰਦਾ ਸੀ ਯਾਰ, ਅੱਛਾ ਯਾਰ ਮਤਲਬ ਨੋਰਮਲ ਡੇ 'ਚ ਆਪਾਂ ਨੂੰ ਕਿੰਨੇ ਬੰਦੇ ਮਿਲਦੇ ਆ, ਆਪਾਂ ਨੂੰ ਕੀ ਪਤਾ ਕੱਲ੍ਹ ਕੌਣ ਬੰਦਾ ਕਿੱਥੇ ਪਹੁੰਚ ਜੇ, ਠੀਕ ਆ। ਅਤੇ ਉਸ ਤੋਂ ਬਾਅਦ ਗਾਣੇ ਸੁਣਨੇ ਸ਼ੁਰੂ ਕੀਤੇ। ਅੱਛਾ, ਸਭ ਨਾਲੋਂ ਜ਼ਿਆਦਾ ਪਲੱਸ ਪੁਆਇੰਟ ਮੈਂ ਯੂਟਿਊਬ 'ਤੇ ਬੜੇ ਹੱਥ ਪੈਰ ਮਾਰੇ ਨਾ, ਠੀਕ ਆ, ਥੋੜ੍ਹਾ ਸਬਸਕ੍ਰਾਈਬਰ ਬੇਸ ਬਣ ਗਿਆ ਵੀਡੀਓਜ਼, ਲੇਕਿਨ ਮੈਨੂੰ ਬੂਮ ਕਦੋਂ ਮਿਲਿਆ, ਮੈਂ ਰੋਸਟ ਵੀਡੀਓਜ਼ ਬਣਾਉਂਦਾ ਸੀ, ਮੈਂ ਸਿੱਧੂ ਮੂਸੇਵਾਲਾ ਬਾਈ 'ਤੇ ਰੋਸਟ ਵੀਡੀਓ ਬਣਾਈ। ਮੈਂ ਸੋਚਿਆ, ਮੈਂ ਕਿਹਾ ਯਾਰ ਇਹ ਨੈਚੁਰਲੀ ਹੁੰਦਾ, ਆਈ ਗੈਸ ਮੈਂ ਕਿਸੇ ਬੰਦੇ ਨੂੰ ਮਿਲਿਆ, ਬਈ ਸ਼ਾਇਦ ਮਿਲਣਾ ਲਿਖਿਆ ਸੀ, ਮੈਂ ਬਲੈਸਡ ਫੀਲ ਕਰਦਾ, ਕਾਫੀ ਲੋਕ ਮਿਲਣਾ ਚਾਹੁੰਦੇ ਸੀ ਬਟ ਮਿਲ ਨਹੀਂ ਪਾਏ। ਮੈਂ ਉਸ ਟਾਈਮ 'ਤੇ ਮਿਲਿਆ ਬਾਈ ਨੂੰ ਜਦੋਂ ਉਹ ਉਹਨਾਂ ਨੇ ਕਰੀਅਰ ਸਟਾਰਟ ਕਰਨਾ ਸੀ, ਉਹ ਕਿ ਨੋਰਮਲ ਬੰਦਾ ਸੀਗਾ, ਠੀਕ ਆ, 90,000 ਸਬਸਕ੍ਰਾਈਬਰਸ ਆਏ। ਉਸ ਤੋਂ ਬਾਅਦ ਚਲੋ ਇੰਸਟਾ 'ਤੇ ਗੱਲ ਹੋਈ, ਜਾਂਦੇ ਵਧੀਆ ਤੇਰਾ ਕੰਮ, ਵਧੀਆ ਵੀਡੀਓਜ਼ ਆ, ਮਿਲਿਆ ਨਹੀਂ ਉਸ ਤੋਂ ਬਾਅਦ ਮੈਂ ਕਦੇ। ਕੋਸ਼ਿਸ਼ ਕੀਤੀ ਸੀ ਬਟ ਉਹ ਬੰਦਾ ਹੀ ਐਡਾ ਵੱਡਾ ਬਣ ਗਿਆ, ਪਹੁੰਚ ਹੀ ਨਹੀਂ ਪਾਏ ਉੱਥੇ ਤੱਕ, ਤਾਂ ਵੀ ਚਲੋ ਮਤਲਬ ਇਹ ਸਟੋਰੀ ਸੀ। ਤਾਂ ਕਰਕੇ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਤਾਂ ਦੇ ਕੇ ਗਿਆ ਹੈ ਨਾ, ਜਿਵੇਂ ਮਰਜ਼ੀ ਅੱਜ ਕੱਲ੍ਹ ਕਿਸੇ ਨੂੰ ਕਹਿ ਦਈਏ ਵੀਡੀਓ ਸ਼ੇਅਰ ਕਰ ਦੇ, ਐਵੇਂ ਕਿਵੇਂ ਕਰਦੀ ਹੈ ਨਾ, ਮੇਰੇ ਫੋਲੋਅਰ ਉੱਧਰ ਚੱਲ ਜਾਣਗੇ। ਤਾਂ ਮੈਨੂੰ ਲੱਗਦਾ ਵੀ ਸਿੱਧੂ ਮੂਸੇਵਾਲਾ ਇੱਕ ਪਾਰਸ ਸੀ, ਬਈ ਹੱਥ ਲਾਇਆ ਅਤੇ ਉਹ ਹੀਰਾ ਹੀ ਬਣਿਆ। ਤਾਂ ਮੈਨੂੰ ਲੱਗਦਾ ਵੀ ਇੱਕ ਹਿਸਾਬ ਨਾਲ ਮੇਰੇ ਕਰੀਅਰ ਵਿੱਚ ਉਹ ਥੋੜ੍ਹਾ ਜਿਹਾ ਪਲੱਸ ਕਰਕੇ ਗਏ ਨੇ। ਤਾਂ ਦੂਸਰਾ, ਗਾਣੇ ਸੁਣ ਕੇ ਆਪਾਂ ਅਟੈਚ ਹੁੰਦੇ ਗਏ ਸਾਰੇ ਜਾਣੇ, ਕਿਉਂਕਿ ਗਾਣੇ ਹੀ ਇੰਨੇ ਸੁਣੇ ਉਹਨਾਂ ਦੇ। ਹੁਣੇ ਵੀ ਮੈਂ ਸਵੇਰੇ ਸੁਣਿਆ ਬਲੱਡ ਲਸਟ ਗਾਣਾ, ਸਦਾ ਤਕੜੇ ਦੀ ਹਿੱਕ ਵਿੱਚ ਵੱਜਿਆ। ਮੈਨੂੰ ਲੱਗਦਾ ਕੋਈ ਜ਼ਿੰਦਗੀ 'ਚ ਪ੍ਰੋਬਲਮ ਆਉਂਦੀ ਆ, ਮੈਂ ਉਹ ਗਾਣਾ ਸੁਣਦਾ ਬਲੱਡ ਲਸਟ, ਵੀ ਸਦਾ ਤਕੜੇ ਦੀ ਹਿੱਕ ਵਿੱਚ ਵੱਜਿਆ, ਵੀ ਕੋਈ ਪ੍ਰੋਬਲਮ ਆਉਂਦੀ ਆ ਮੈਂ ਖੜਾ ਵਾਂ ਪ੍ਰੋਬਲਮ ਝੱਲਣ ਲਈ। ਸੋ ਸਾਨੂੰ ਬੂਸਟ ਕਰਦੇ ਉਹਨਾਂ ਦੇ ਗਾਣੇ। ਸੋ ਇੱਦਾਂ ਕੋਈ XYZ ਇੰਟਰਵਿਊ ਚੱਲਦੀ ਸੀ, ਉੱਥੇ ਕੋਈ ਬੰਦਾ ਬੈਠਾ ਸੀ ਆਰਟਿਸਟ, ਉਹ ਗਲਤ ਬੋਲ ਰਿਹਾ ਸੀਗਾ ਵੀ ਜਿਹੜਾ ਇਨਸਾਨ ਇਸ ਦੁਨੀਆ 'ਤੇ ਰਿਹਾ ਹੀ ਨਹੀਂ, ਆਪਾਂ ਫਿਰ ਵੀ ਉਹਦੇ ਲਈ ਗ੍ਰਜਿਸ ਰੱਖੀ ਜਾਂਦੇ ਹਾਂ, ਠੀਕ ਹੈ। ਜਿੰਨੇ ਮਰਜ਼ੀ ਹੋਵੇ, ਮੇਰਾ ਯਾਰ ਦੋਸਤ ਆ, ਸਾਡੇ ਬਹੁਤ ਝਗੜੇ ਹੁੰਦੇ ਆ, ਸਾਡਾ ਪੈਸਿਆਂ ਦਾ ਲੈਣ ਦੇਣ ਹੋ ਸਕਦਾ, ਜੇ ਉਹ ਬੰਦਾ ਇਨਸਾਨ ਰਹੂਗਾ ਹੀ ਨਹੀਂ, ਮੈਂ ਕਹੂੰਗਾ ਚਲੋ ਯਾਰ ਬਈ ਬਾਬਾ ਮਿਹਰ ਕਰੇ, ਕੋਈ ਗੱਲ ਨਹੀਂ, ਵੀ ਗ੍ਰਜਿਸ ਖਤਮ। ਲੇਕਿਨ ਕੋਈ ਬੰਦਾ ਇਨਸਾਨ ਚਲਾ ਗਿਆ, ਫਿਰ ਵੀ ਉਹ ਗ੍ਰਜਿਸ ਰੱਖ ਲਿਆ ਸਾਹਮਣੋ ਬੰਦਾ, ਉਹਨੂੰ ਪਤਾ ਸਾਹਮਣੋ ਜਵਾਬ ਨਹੀਂ ਆਉਣਾ। ਪਰ ਸਿੱਧੂ ਮੂਸੇਵਾਲੇ ਦੇ ਛੋਟੇ ਛੋਟੇ ਫੈਨ, ਮੇਰੇ ਵਰਗਾ, ਮੈਂ ਛੋਟਾ ਜਿਹਾ ਫੈਨ ਹਾਂ, ਛੋਟਾ ਜਿਹਾ ਯੂਟਿਊਬਰ, ਵੀ ਉਹਦੇ ਵੱਲੋਂ ਜਵਾਬ ਮਿਲੂਗਾ, ਅਤੇ ਮੇਰੇ ਵਰਗੇ ਕਰੋੜਾਂ ਫੈਨ ਨੇ। ਅੱਛਾ, ਮੈਂ ਪਹਿਲਾਂ ਪਰਮਿਸ਼ਨਸ ਵੀ ਲਈਆਂ ਸਿੱਧੂ ਬਾਈ ਦੇ ਦੋਸਤਾਂ ਤੋਂ, ਵੀ ਮੈਨੂੰ ਥੋੜ੍ਹੇ ਜਿਹੇ ਮੈਸੇਜਿਸ ਵੀ ਆਏ ਵੀ ਯੂ ਹੈਵ ਅ ਗੁੱਡ ਪਲੈਟਫਾਰਮ, ਬਈ ਤੂੰ ਚੰਗਾ ਬੋਲਣਾ ਯਾਰ, ਅਤੇ ਸਾਨੂੰ ਤੇਰੇ 'ਤੇ ਭਰੋਸਾ ਵੀ, ਤੈਨੂੰ ਬੋਲਣਾ ਚਾਹੀਦਾ, ਵੀ ਯੂ ਸ਼ੁੱਡ ਸਪੀਕ ਆਊਟ। ਅਤੇ ਮੈਂ ਫਿਰ ਸਿੱਧੂ ਦੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਕਹਿੰਦਾ ਬਾਈ ਅਸੀਂ ਵੀ ਵੀਡੀਓ ਪਾਈ ਆ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਉਹਨਾਂ ਵੀ ਪਿੱਛੇ ਗੋਤ ਸਿੱਧੂ ਬੰਦਾ, ਕਹਿੰਦਾ ਸਾਡੀ ਰੀਚ ਨਹੀਂ ਹੈਗੀ ਯਾਰ, ਪਹੁੰਚ ਨਹੀਂ ਪਾਈ ਉੱਥੇ ਤੱਕ, ਬਈ ਤੂੰ ਬੋਲੇਂਗਾ ਸਾਨੂੰ ਲੱਗੂਗਾ ਤੂੰ ਸਾਡੀ ਆਵਾਜ਼ ਬਣਿਆ। ਫਿਰ ਮੈਂ ਇੱਕ ਪੋਸਟ ਪਾਈ ਵੀ, ਫਿਰ ਮੈਨੂੰ ਐਂ ਸੀ ਯਾਰ ਮੈਂ ਨੈਗੇਟਿਵਿਟੀ ਤਾਂ ਨਹੀਂ ਕਰ ਰਿਹਾ, ਵੀ ਮੈਨੂੰ ਪੋਜ਼ਿਟਿਵ ਇਮੇਜ ਰੱਖਣੀ ਆ, ਵੀ ਮੈਂ ਪੋਜ਼ਿਟਿਵਲੀ ਕਰਨਾ। ਫਿਰ ਅਗਲਾ ਉਹ XYZ ਪਰਸਨ ਮੇਰੇ DMs 'ਤੇ ਆ ਗਿਆ, ਵੀ ਯੂ ਆਰ ਆ ਛਪਰੀ, ਯੂ ਆਰ ਆ ਥਰਡ ਕਲਾਸ ਯੂਟਿਊਬਰ, ਤੂੰ ਇੱਦਾਂ, ਮੈਂ ਇੱਕ ਬਹੁਤ ਵੱਡਾ ਸਿੰਗਰ, ਮੈਨੂੰ ਟ੍ਰਿਗਰ ਕਰਤਾ ਉਹਨੇ। ਮੈਂ ਕਿਹਾ ਹੁਣ ਆ ਜਾ ਤੂੰ। ਫਿਰ ਮੈਂ ਬੜਾ 33 ਮਿੰਟਸ ਦੀ ਵੀਡੀਓ ਪਈ ਆ ਮੇਰੇ ਯੂਟਿਊਬ ਚੈਨਲ 'ਤੇ ਅਮਨ ਔਜਲਾ, ਅਗਰ ਤੁਹਾਨੂੰ ਇੱਕ ਵੀ ਚੀਜ਼ ਉੱਥੇ ਗਲਤ ਲੱਗਦੀ ਹੈ ਕਮੈਂਟ ਕਰਕੇ ਦੱਸਿਓ, ਮੈਂ ਹੁਣੇ ਹਟਾ ਦੂੰਗਾ ਵੀਡੀਓ, ਕਿਉਂਕਿ ਮੈਂ ਆਪਣੀ ਜੋ ਮੈਂ ਬੋਲਦਾ ਮੈਨੂੰ ਪਤਾ ਹੁੰਦਾ ਹੈ ਨਾ ਵੀ ਕੀ ਕਹਿਣਾ,
ਤਾਂ ਇੱਕ ਰਿਪਲਾਈ ਵੀਡੀਓ ਬਣਾਈ ਸੀ ਤਾਂ ਮੈਨੂੰ ਬੋਲਣਾ ਪਿਆ ਸੀ ਉਹਨਾਂ ਤੇ ਤਾਂ ਮੈਂ ਸਿੱਧੂ ਮੂਸੇਵਾਲੇ ਦੀ ਫੈਨਸ ਦੀ ਆਵਾਜ਼ ਬਣ ਕੇ ਜਵਾਬ ਦਿੱਤਾ ਸੀ ਕਿਉਂਕਿ ਮੇਰੇ ਕੋਲ ਪਲੇਟਫਾਰਮ ਹੈਗਾ ਕਾਫੀਆਂ ਕੋਲ ਨਹੀਂ ਹੈਗਾ ਅਤੇ ਸੀਰੀਅਸਲੀ ਮੈਨੂੰ ਸਿੱਧੂ ਬਾਈ ਦੇ ਦੋਸਤ ਆ ਉਹਨਾਂ ਦਾ ਹਜੇ ਵੀ ਰਿਕਾਰਡਿੰਗ ਹੈ ਮੇਰੇ ਇੰਸਟਾਗ੍ਰਾਮ 'ਤੇ ਉਹਨਾਂ ਨੇ ਕਿਹਾ ਬਾਈ ਯਾਰ ਸਾਨੂੰ ਐਂ ਲੱਗੀ ਜਾਵੇ ਤੇਰੀ ਵੀਡੀਓ ਦੇਖਦੇ ਪਏ ਹਾਂ ਅਤੇ ਮੈਂ ਬੋਲਦਾ ਪਿਆ ਬੈਠਾ ਉੱਥੇ ਵੀ ਅਸੀਂ ਬੋਲਣਾ ਚਾਹੁੰਦੇ ਹਾਂ ਸਾਡੇ ਕੋਲ ਪਲੇਟਫਾਰਮ ਨਹੀਂ ਹੈਗਾ ਠੀਕ ਆ ਤੋ ਬਸ ਇਹ ਸੀਗਾ ਬਈ ਕਈ ਕਈ ਵਾਰ ਬੋਲਣਾ ਪੈ ਜਾਂਦਾ ਸੋ ਜਿੱਥੇ ਇੱਥੇ ਲੋੜ ਪੈਂਦੀ ਹੈ ਮੈਂ ਬੋਲਦਾ ਬਸ ਮੈਂ ਕੋਸ਼ਿਸ਼ ਕਰਦਾ ਹੁੰਦਾ ਘੱਟ ਹੀ ਇਹ ਚੀਜ਼ਾਂ 'ਚ ਪਵਾਂ ਬਟ ਜਦੋਂ ਲੋਕ ਸਪੋਰਟ ਦਿੰਦੇ ਨੇ ਸਬਸਕ੍ਰਾਈਬਰ ਸਪੋਰਟ ਦਿੰਦੇ ਨੇ ਜਦੋਂ ਮੈਨੂੰ ਪਤਾ ਵੀ ਉਹ ਬੰਦਾ 99% ਗਲਤ ਆ ਫਿਰ ਵੀ ਉਹ ਮੰਨ ਨਹੀਂ ਰਿਹਾ ਫਿਰ ਬੋਲਣਾ ਪੈਂਦਾ ਬਟ ਡੂ ਯੂ ਫੀਲ ਕਿ ਆਫਟਰ ਸਿੱਧੂ ਮੂਸੇਵਾਲਾਜ਼ ਡੈਥ ਲੋਕਾਂ ਨੇ ਫਿਰ ਸਿੱਧੂ ਮੂਸੇਵਾਲਾ ਦਾ ਸਾਥ ਦੇਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਉਹ ਵਿਚਾਰਾ ਜੋ ਵੀ ਸੀਗੇ ਉਹ ਤਰਸਦੇ ਰਹੇ ਕਿ ਕੋਈ ਮੇਰਾ ਸਾਥ ਦੇ ਦੇ ਮੈਂ ਇਕੱਲਾ ਹੈਗਾ ਆ ਕਿਉਂਕਿ ਮੈਂ ਇੰਟਰਵਿਊ ਸੁਣੇ ਈਵਨ ਉਹਨਾਂ ਦੇ ਮਾਂ ਪਿਓ ਦੇ ਵੀ ਇੰਟਰਵਿਊ ਸੁਣੇ ਕਿ ਕਿਵੇਂ ਸਿੱਧੂ ਮੂਸੇਵਾਲਾ ਵਾਜ ਅਲੋਨ ਉਹ ਇਨਸਾਨ ਅਲੋਨ ਸੀਗਾ ਉਹ ਇਨਸਾਨ ਕਿਸੇ ਦੀ ਸਪੋਰਟ ਦੀ ਵੇਟ ਕਰ ਰਿਹਾ ਸੀਗਾ ਬਟ ਹਰ ਕੋਈ ਉਸਨੂੰ ਥੱਲੇ ਡਿਗਾਉਣ ਦੇ ਵਿੱਚ ਲੱਗਾ ਹੋਇਆ ਸੀ ਬਹੁਤ ਕੁਛ ਹੁੰਦਾ ਮਤਲਬ ਜ਼ਿਆਦਾ ਤਾਂ ਉਹੀ ਜਾਣਦੇ ਸੀਗੇ ਨਾ ਵੀ ਕਿੱਦਾਂ ਕਿੱਦਾਂ ਸੀ ਜੇ ਆਪਾਂ ਬਾਹਰੋਂ ਦੇਖਦੇ ਹਾਂ ਹਾਂ ਇਹ ਚੀਜ਼ ਹੁੰਦੀ ਆ ਵੀ ਬਾਅਦ 'ਚੋਂ ਜ਼ਿਆਦਾ ਸਪੋਰਟਰਸ ਹੋ ਗਏ ਨੇ ਬਈ ਬਾਅਦ 'ਚੋਂ ਜਾਣ ਪਾਏ ਕਾਫੀ ਸਿੰਗਰਸ ਵੀ ਮੈਂ ਦੇਖੇ ਲਾਈਵ ਹੋ ਕੇ ਗਏ ਸੀ ਵੀ ਅਸੀਂ ਪਹਿਲਾਂ ਹੋਰ ਹਿਸਾਬ ਨਾਲ ਗਾਣੇ ਸੁਣਦੇ ਸੀਗੇ ਹੁਣ ਅਸੀਂ ਹੋਰ ਹਿਸਾਬ ਨਾਲ ਗਾਣੇ ਸੁਣਦੇ ਹਾਂ ਕੁਛ ਗਾਣੇ ਤਾਂ ਸਿੱਧੂ ਬਾਈ ਦੇ ਇੱਦਾਂ ਦੇ ਨੇ ਬਈ ਜਿਹੜੇ ਲੱਗਦੇ ਪਿਆ ਵੀ ਉਹਨਾਂ ਨੂੰ ਪਤਾ ਸੀ ਬਈ ਐਂ ਲੱਗਦਾ ਵੀ ਇਹ ਗਾਣਾ ਬਾਅਦ 'ਚੋਂ ਬਣਿਆ ਤਾਂ ਕਰਕੇ ਵੀ ਕਾਫੀ ਕੁਛ ਝੱਲਿਆ ਬੰਦੇ ਨੇ ਤੇ ਮੈਂ ਜਿਹੜੇ ਹਿਸਾਬ ਨਾਲ ਮਿਲਿਆ ਸੀ ਉਹ ਤਾਂ ਸਧਾਰਨ ਜਿਹਾ ਬੰਦਾ ਸੀ ਬਈ ਆਮ ਜਿਹਾ ਇੱਟਾਂ ਚੱਕੀ ਜਾਂਦਾ ਪੈਸੇ ਉਨੇ ਕੀ ਆ ਬਾਈ ਮਾਡਲ ਅਰੇਂਜ ਕਰ ਦਿਉ ਅਤੇ ਉੱਤੋਂ ਅੱਛਾ ਮੈਨੂੰ ਬਿੱਲ ਬੋਰਡ ਦਾ ਨਹੀਂ ਪਤਾ ਸੀ ਪੰਜਾਬ 'ਚ ਮੈਨੂੰ ਲੱਗਦਾ ਕਾਫੀ ਲੋਕਾਂ ਨੂੰ ਬਿੱਲ ਬੋਰਡ ਦਾ ਨਹੀਂ ਪਤਾ ਸੀ ਵੀ ਬਿੱਲ ਬੋਰਡ ਹੁੰਦਾ ਕੋਈ ਗਾਣੇ ਬਿੱਲ ਬੋਰਡ 'ਤੇ ਜਾਂਦੇ ਆ ਇਹ ਸਿੱਧੂ ਮੂਸੇਵਾਲੇ ਤੋਂ ਵੀ ਪਤਾ ਲੱਗਿਆ ਸੀ ਬਿੱਲ ਬੋਰਡ ਦਾ ਸੋ ਕਾਫੀ ਕੁਛ ਚੱਲਿਆ ਕਹਿੰਦੇ ਆ ਨਾ ਵੀ ਜੋ ਤੁਸੀਂ ਇਸ ਟਾਈਮ ਝੱਲ ਲਿਓ ਤੁਹਾਨੂੰ ਪਤਾ ਹਰ ਇੱਕ ਦੀ ਆਪਣੀ ਆਪਣੀ ਲਾਈਫ ਆ ਬਈ ਆਪਾਂ ਸਿਰਫ ਕਿਸੇ ਨੂੰ ਦੇਖ ਕੇ ਜੱਜ ਕਰ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਵੀ ਹਾਂ ਵਿਚਾਰਾ ਹੀ ਬਟ ਖੁਦ ਹੀ ਝੱਲਣਾ ਪੈਂਦਾ ਉਹ ਬਾਈ ਨੇ ਪਤਾ ਨਹੀਂ ਕੀ ਕੀ ਝੱਲਿਆ ਵਾ ਸੋ ਆਪਣੇ ਕਲਮ ਰਾਹੀਂ ਉਹ ਗਾਣਿਆਂ ਰਾਹੀਂ ਦੱਸਦੇ ਸੀਗੇ ਅਤੇ ਸਿੱਧੂ ਮੂਸੇਵਾਲੇ ਦੀ ਨਾ ਕਲਮ 'ਚ ਬੜਾ ਸੁਧਾਰ ਆ ਰਿਹਾ ਸੀ ਉਹਨਾਂ ਦਾ ਪਹਿਲਾ ਗਾਣਾ ਸੁਣ ਲਿਓ ਅਤੇ ਦੂਜੇ ਗਾਣੇ ਸੁਣ ਲਿਓ ਤਾਂ ਮੈਨੂੰ ਲੱਗਦਾ ਕਿ ਇੱਕ ਲੈਸਨ ਹੋਰ ਆ ਵੀ ਕੋਈ ਅਗਰ ਕੋਈ ਸਿੰਗਰ ਕੋਈ ਵੀ ਕੰਟੈਂਟ ਕ੍ਰੀਏਟਰ ਕੋਈ ਵੀ ਹੁੰਦਾ ਉਹਨੂੰ ਮੌਕਾ ਦਿਉ ਵੀ ਉਹਦੀ ਫਸਟ ਸੈਕਿੰਡ ਵੀਡੀਓ ਅਗਰ ਜਾਂ ਗਾਣਾ ਕੋਈ ਆਉਂਦਾ ਜਿਹਦੇ ਵਿੱਚ ਥੋੜ੍ਹੀਆਂ ਜਿਹੀਆਂ ਗਲਤੀਆਂ ਨੇ ਉਹਨੂੰ ਉਦੋਂ ਜੱਜ ਨਾ ਕਰੋ ਉਹਨੂੰ ਮੌਕਾ ਦਿਉ ਕਿਉਂਕਿ ਕਲਮ 'ਚ ਸੁਧਾਰ ਉਹਨੂੰ ਵੀ ਟਾਈਮ ਲੱਗਦਾ ਉਹਨਾਂ ਦੀ ਏਜ ਵੀ ਘੱਟ ਸੀ ਲੇਕਿਨ ਉਹ ਏਜ ਤੋਂ ਹੌਲੀ ਹੌਲੀ ਬਹੁਤ ਮੈਚਿਓਰ ਹੋ ਰਹੇ ਸੀ ਤਾਂ ਮੈਨੂੰ ਲੱਗਦਾ ਉਹਨਾਂ ਦੀ ਕਲਮ 'ਚ ਬਹੁਤ ਸੁਧਾਰ ਆ ਰਿਹਾ ਸੀ ਅਤੇ ਉਹ ਇੰਪਰੂਵ ਕਰਦੇ ਪਏ ਸੀ ਬਾਕੀ ਜੋ ਹੋਇਆ ਚਲੋ ਹੋਇਆ ਗਲਤੀ ਆ ਬਾਕੀ ਜੋ ਬੰਦਾ ਝੱਲਦਾ ਸੀ ਉਹ ਉਹਨਾਂ ਨੂੰ ਹੀ ਪਤਾ ਮੈਨੂੰ ਇਹੀ ਲੱਗਦਾ ਕਿ ਇਨਸਾਨ ਪਹਿਲਾਂ ਕਿਉਂਕਿ ਅਸੀਂ ਥੋੜੇ ਬਹੁਤ ਛੇਤੀ ਯੰਗ ਏਜ ਦੇ ਵਿੱਚ ਸਾਹਮਣੇ ਆ ਜਾਂਦੇ ਹਾਂ ਉਦੋਂ ਸਮਝ ਵੀ ਥੋੜ੍ਹੀ ਇਸ ਤਰ੍ਹਾਂ ਦੀ ਹੁੰਦੀ ਹੈ ਬਟ ਹੌਲੀ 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 ਅਸੀਂ ਇਸ ਤਰ੍ਹਾਂ ਮੈਚਿਓਰ ਹੁੰਦੇ ਜਾਂਦੇ ਹਾਂ ਸਾਡੀ ਸਾਰੀਆਂ ਚੀਜ਼ਾਂ ਆਪ ਹੀ ਬਹੁਤ ਸੁਧਰ ਸੁਧਰ ਕੇ ਸਾਹਮਣੇ ਆਉਂਦੀਆਂ ਨੇ ਸੋ ਇਸ ਤਰ੍ਹਾਂ ਲੱਗਦਾ ਅਤੇ ਲਾਸਟਲੀ ਮੈਂ ਕੰਟੈਂਟ ਕ੍ਰੀਏਸ਼ਨ ਬਾਰੇ ਹੀ ਪੁੱਛੂੰਗੀ ਕਿ ਵਟ ਕਾਇੰਡ ਆਫ ਕੰਟੈਂਟ ਯੂ ਪਰਸਨਲੀ ਲਾਈਕ ਜਦੋਂ ਤੁਸੀਂ ਯੂਟਿਊਬ 'ਤੇ ਜਾਂਦੇ ਹੋ ਜਾਂ ਫਿਰ ਇੰਸਟਾ 'ਤੇ ਜਾਂਦੇ ਹੋ ਕਿਸੇ ਵੀ ਪਲੈਟਫਾਰਮ 'ਤੇ ਜਾਂਦੇ ਹੋ ਅਤੇ ਪਰਸਨਲੀ ਤੁਹਾਨੂੰ ਕੌਣ ਕਿਹੜਾ ਕੰਟੈਂਟ ਕ੍ਰੀਏਟਰ ਹੈਗਾ ਜਾਂ ਫਿਰ ਕ੍ਰੀਏਸ਼ਨ ਹੈਗੀ ਹੈ ਜੋ ਤੁਹਾਨੂੰ ਪਰਸਨਲੀ ਬਹੁਤ ਪਸੰਦ ਆਉਂਦੀ ਹੈ ਇਹ ਨਾ ਏਜ ਵਾਈਜ਼ ਹੁੰਦਾ ਵੀ ਕੁਛ ਸਾਲ ਪਹਿਲਾਂ ਮੈਨੂੰ ਡਾਂਸ ਸ਼ੋਜ਼ ਪਸੰਦ ਹੁੰਦੇ ਸੀ ਜ਼ਿਆਦਾ ਮੈਂ ਡਾਂਸ ਸ਼ੋਜ਼ ਦੇਖਦਾ ਸੀ ਉਸ ਤੋਂ ਬਾਅਦ ਮੈਂ ਕੋਈ ਹੋਰ ਕੰਟੈਂਟ ਕੰਜ਼ਿਊਮ ਕਰਨ ਲੱਗ ਗਿਆ ਅੱਜ ਦੀ ਡੇਟ ਵਿੱਚ ਮੈਂ ਰਾਤ ਨੂੰ ਫੂਡ ਵਾਲੀਆਂ ਵੀਡੀਓਜ਼ ਦੇਖਦਾ ਹੁੰਦਾ ਉਹ ਵਿਲੇਜ ਫੂਡ ਵੀ ਬਲਕ ਵਿੱਚ ਬਣਾਉਂਦੇ ਨੇ ਇੱਕ ਵੀ ਉਹ ਬਜ਼ੁਰਗ ਜੇ ਬਣਾਈ ਜਾਂਦੇ ਨੇ ਲੇਕਿਨ ਕ੍ਰੀਏਟੀਵਿਟੀ ਵਿੱਚ ਮੈਨੂੰ ਪੋਡਕਾਸਟ ਸੁਣਨੇ ਅੱਜ ਕੱਲ੍ਹ ਬਹੁਤ ਪਸੰਦ ਹੁੰਦੇ ਆ ਬਈ ਮੈਨੂੰ ਲੱਗਦਾ ਪੋਡਕਾਸਟ ਜਾਂ ਇੰਟਰਵਿਊ ਇੱਕ ਇੱਦਾਂ ਦੀ ਚੀਜ਼ ਆ ਬਈ ਤੁਸੀਂ ਸੈਕਿੰਡ ਪਰਸਨ ਤੋਂ ਕੁਛ ਸਿੱਖਦੇ ਹੋ ਉਹਨਾਂ ਦੀ ਲਾਈਫ ਬਾਰੇ ਜਾਣਦੇ ਹੋ ਠੀਕ ਆ ਕਿਉਂਕਿ ਜ਼ਿਆਦਾ ਜਿਹੜੇ ਸੌਂਗਸ ਹੁੰਦੇ ਆ ਜਾਂ ਮੂਵੀਜ਼ ਹੁੰਦੇ ਆ ਉਹਦੇ ਵਿੱਚ ਨਾ ਉਹ ਕਰੈਕਟਰ ਪਲੇ ਕਰਦੇ ਨੇ ਐਕਚੁਅਲ ਇਨਸਾਨ ਨੂੰ ਆਪਾਂ ਜਾਣ ਨਹੀਂ ਪਾਉਂਦੇ ਸੋ ਮੈਂ ਪੋਡਕਾਸਟ ਸੁਣਦਾ ਅੱਜ ਕੱਲ੍ਹ ਅਤੇ ਇੱਕ ਹਿੰਦੀ ਯੂਟਿਊਬਰ ਨੇ ਸਮਦੀਸ਼ ਉਹਨਾਂ ਦਾ ਬਾਕੀ ਜਿਮੀ ਫੈਲਨ ਸ਼ੋ ਹੈਗਾ ਹੀ ਆ ਉਹ ਹਜੇ ਵੀ ਮੈਂ ਫੋਲੋ ਕਰਦਾ ਵਾਂ ਸੋ ਮੈਨੂੰ ਲੱਗਦਾ ਇੱਕ ਦੂਜਾ ਨਾ ਜਿਵੇਂ ਜਿਵੇਂ ਇੰਟਰਨੈਟ ਆ ਰਿਹਾ ਲੋਕ ਰੋ ਹੁੰਦੇ ਜਾਂਦੇ ਨੇ ਅਤੇ ਸਪੀਕ ਆਊਟ ਕਰਦੇ ਨੇ ਵੀ ਕਰਨਾ ਵੀ ਚਾਹੀਦਾ ਰੀਅਲਿਸਟਿਕ ਹੁੰਦੇ ਜਾਂਦੇ ਨੇ ਅਤੇ ਮੈਨੂੰ ਲੱਗਦਾ ਵੀ ਜਿਹੜੇ ਰੀਅਲਿਸਟਿਕ ਵਾਲਾ ਮਾਹੌਲ ਆ ਰਿਹਾ ਅੱਜ ਦੀ ਆਪਣੀ ਇੰਟਰਵਿਊ ਵੀ ਬੜੀ ਰੋ ਸੀ ਕੋਈ ਅਨਸਕ੍ਰਿਪਟਡ ਸੀ ਬੜੀ ਸਧਾਰਨ ਕੈਮਰੇ ਨਾ ਵੀ ਹੁੰਦੇ ਸੀ ਇੱਦਾਂ ਗੱਲ ਕਰਨੀ ਸੀ ਸੋ ਮੈਨੂੰ ਲੱਗਦਾ ਮੈਨੂੰ ਆਹ ਜਿਹੜਾ ਚੱਲਦਾ ਪਿਆ ਮਾਹੌਲ ਮੈਨੂੰ ਵਧੀਆ ਲੱਗਦਾ ਮੈਨੂੰ ਫੈਸੀਨੇਟ ਕਰਦਾ ਸੋ ਮੈਂ ਪੋਡਕਾਸਟ ਦੇਖਦਾ ਵਾਂ ਜਾਂ ਸੀਰੀਜ਼ ਦੇਖ ਲਈ ਦੀ ਅੱਜ ਕੱਲ੍ਹ ਨੈਟਫਲਿਕਸ 'ਤੇ ਬਾਕੀ ਫੂਡ ਫੂਡ
ओके सर, थैंक यू सो मच अमन, बहुत वधिया लगा तुहाडे नाल गल करके। ते जदों असीं कंटेंट क्रिएटर दे व्यूज सुणदे आ ना, तां पता लगदा है कि इस समें जनरेशन की सोच रही है, उहनां दे की व्यूज आ रहे ने। ते बहुत वधिया गल है कि जदों तुहाडे कोल प्लेटफॉर्म होवे ते उस प्लेटफॉर्म नूं जदों तुसीं सही तरीके दे नाल यूज करन लग जांदे हो ना, ते ओह चीज़ दुनिया दे लई भी सही हुंदी आ, तुहाडे खुद दे लई भी बहुत ज़्यादा सही हुंदी है। सो थैंक यू सो मच, इट वॉज लवली टॉकिंग टू यू। थैंक यू सो मच एंड बेस्ट ऑफ लक फॉर योर फ्यूचर, जो कुछ भी आवे वधिया आवे। थैंक यू सो मच जी, मैंने बहुत वधिया लग्या अज गल करके, बिल्कुल ए नहीं लग्या कि कोई इंटरव्यू आ, बिल्कुल रॉ सी, अनस्क्रिप्टड सी, ते कुछ पुरानियां यादां भी ताजियां हो गईयां। मैं 8-10 साल पिछे चला गया सी, सो मैं बहुत इमोशनल जिहा बंदा, ते मैनूं मज़ा आया इहदे इंटरव्यू च। होप तुहानूं भी इंटरव्यू सुन के कुछ सीखण नूं मिलिया होगा, ते तुहानूं भी मज़ा आया होगा। कुछ वध घट बोलता उहदे लई भुल चुक माफ, ते इजाजत जी। सो इस दे नाल ही असीं गल कीती अमन औजला दे नाल, एंड यू गाइज कीप वॉचिंग इन फॉर्मल कॉन्वर्सेशन ओनली ऑन कैंट पंजाब।